तोहरा गयो नृपतकाज को अरप। राजा रतन राय सतगुरु जी नु हाथी भेटा करके वापस असाम नु चला गया। चितवत गुरु बिहाल पर जांदा होया गुरु साहब दे स्वरूप नु चित विचित्र के हालों बेहाल हुंदा। कहिंदा किन्ना चंगा हुंदा जे मैं सारी उम्र ही गुरु दे दर्शन करदे रहिंदा। मैं इन्नी दूर ना हुंदा गुरु दे नेड़े रहिंदा। मैं अज गुरु तो दूर जा रहा हाँ, असाम देश वापस जा रहा हाँ। इस तरह सोचदा हालों बेहाल हो रहा है। जैसा सुशील स्वरूप को जैसा सतगुरु जी का सुंदर स्वरूप है, जैसी सतगुरु जी शोभा आकृति है, उसनू चेते करदा होया राजा रतन राय अपने देश जा रहा है। करत सराह विशाल गुरु साहब दे स्वरूप दी बड़ी सराहना करता है। चौपाई पूरी आनंद आनंद बिलंद श्री आनंदपुर साहब गुरु की पवित्र नगरी जिथे सदा ही आनंद है। आनंद दा वाजा नित वजदा आनंदपुर। सुन सुन सुध भुल दीए नर नाह दी भौ पिया भीखणे नू लंकागढ़ वसने दा। फिर असवारी आम दिए मां बा दी सो ओ आनंदपुर साहब दी धरती ते कलगियां वाले पातशाह आनंदी सतगुरु आनंद कर रहे हैं। करे आनंद आनंदी मेरा घट घट अंतर सिर सिरह नबेरा। सिर साहा कै साचा साहिब अवर नाही को दूजा है। करत प्रकाशन गुरु मुकंद महाराज सच्चे पातशाह प्रकाश कर रहे ने, खुशियां वंड रहे ने। चली आए जह कह की संगत कलगीधर पिता दे दर्शन करन लई देसा तो परदेसा तो संगता तुरियां आउंदियां ने। नित नवीन गण बैठा पंगत नित नवे सिख गुरु दे दरबार च आ के गुरु दी पंगत च बैठदे ने। आए अकोरण के अंबार बड़े बड़े कीमती तोहफियां दे अंबारां दे अंबार आउंदे ने। कोई शस्त्र लैके आउंदा गुरु वास्ते, कोई वस्त्र लैके आउंदा, कोई चंगे जंगी घोड़े लैके आउंदा है। देश देश के तरंग उदार वखरी वखरी नस्लां दे वखरे वखरे देशां दे घोड़े आनंदपुर साहब आ रहे ने। किते सिंधी घोड़े आ रहे ने, किते मारवाड़ी घोड़े आ रहे ने, किते तुर्किस्तान दे घोड़े आ रहे ने, किते अरबी घोड़े आ रहे ने। गुरु गोबिंद सिंह दे तबेले विच रोज सैकड़ियां दी तादाद विच घोड़े वधदे जा रहे ने। पाए हुकम गुर को गणदास गुरु दे सेवादार गुरु दे सिख गुरु दा हुकम पा के रहन लगे हर खत होए पास गुरु दे कोल ही रहन लग पए। खास करके जिहड़े जोशीले नौजवान ने 14-15 साल तो ज़्यादा उम्र दे हन, कोई 16 सालां दा, कोई 18 सालां दा, कोई 20 दा, कोई 22 दा है, इदां दे गभरू तां कहिंदे असीं पिंड नहीं जाणा, असीं तां सतगुरां दे घोड़िआं दी सेवा करांगे, सतगुरां दे फौज दे विच सेवा करांगे। शस्त्र कहां अभ्यास कमावे ए नौजवान रोज़ शस्त्र विद्या दा अभ्यास करदे हन, रोज़ घोड़सवारी सिखदे हन, नेजाबाजी सिखदे हन, ढाल तलवार दे नाल गतका खेडना सिखदे हन, तीर तुपक तरवार चलावें और तीर चलाना सिखदे हन, बंदूकां चलानियां सिखदे, तलवारां ढालां खड़कांदे हन, जंग दे करतब करदे हन सूरमे। सब जातन के बनहै सिपाही मेरे कलगीधर पातशाह दी फौज विच सारियां ही जातां दे लोग ने। ब्राह्मण भी ने, खत्री भी ने, वैश भी ने, शूदर भी ने, जट भी ने, नाई भी ने, बाणिए भी ने, छिंबे भी ने, चम्हार भी ने, साध संगत जी घुम्हार भी ने। गुरु साहब की फौज में कमो सैनी सारिया बरादरिया के लोग भर्ती हो रहे ने। बदहै वीर रस बहु और माही सारे ने हिरदे वीर रस की बाणी पढ़ा के सतगुरु वीर रस का वाधा कर रहे ने। के तक करह नौकरी आए कई आ के गुरु की नौकरी करते ने। कलगीधर पातशाह की फौज में भर्ती हो जाते ने, कहते असी महाराज तुहाडी फौज में नौकरी करांगे। लहर जीना धन गन पाए महाराज सच्चे पातशाह जी कोलों बहुत सारी माया धन गफे लेंदे हन। भाई फौज गुर संग हजारा सतगुरु जी दे कोल हजारा ही फौजां भर्ती हो गईयां हन। कह जयकारा दर्श निहारा और गुरु दा जयकारा गजांदे हन, गुरु दे जकारे गजा के गुरु दे दर्शन करदे हन। बख्शिश बख्शे गुर समदाया श्री कलगीधर पातशाह महाराज अपने जोधियां नूं
अपने नौजवान सूरबीर सिपाहियों नूं बड़ियां बख्शिशां दिंदे हन। अपनो जान करै बहुदाया, अपने सिख जान के अपनी फौज दे सिपाही जान के अपने बच्चे जान के करगीधर उहनां ते बड़ी दया करदे हन। सिखन शस्त्रन को गहवावै महाराज उहनां योधियां नूं नौजवानां नूं तिखी धार वाले खंडे तेगे सरोइयां गोलीए अर्पण करदे हन। चपल बलि है देत तवावै और बड़े तेज दौड़न वाले बली ताकत वाले घोड़े योधियां नूं दिंदे हन करगीधर पातशाह जी। नहीं तमामा दल महचीना, हुण सारा कुछ हो गया, एक चीज की कमी है, गुरु की फौज को नगारा नहीं है। सतगुरु जी ने वेख्या साडे कोल इक नगारे की कमी है। श्री सतगुरु अब दुंदब चाहिए बनवायो, हुण महाराज साहब जी कहते हुण घोड़े भी हैं फौजा भी हैं, हुण ते वधिया नगारा बनवाना चाहीदा है। जदों नगारा बजेगा सूरमियां दे डौले फरकणगे, जोश आवेगा नौजवानां नूं, उत्साह वधेगा। इस करके श्री कलगीधर जी अपनी फौज लई नगारा मड़वा रहे ने। हुण सदन गुर सदा भविख, महाराज कहिंदे हुण चाहीदा वी इक नगारा वी होना चाहीदा गुरु घर दे विच, जिहड़ा रहण वाले समय च आउण वाले भविख काल विच गुरु घर च सदा ही वजदा रहे। आखो सतनाम श्री वाहिगुरु। ज्ञानी ज्ञान सिंह लिखते है बाज ते नगारे रहें, गुरु घर दे नगारे वजदे रहण, बाज ते नगारे रहें, वाहन शिंगारे रहें, घोड़िया नूं काठियां सोहणियां पा के शिंगार के खड़ा के रख्या होवे गुरु घर दे विच, गुरु घर दे नगारे भी वजदे रहण ते गुरु घर दे घोड़े भी शिंगारे रहण। वाहन बाज ते नगारे रहें, वाहन शिंगारे रहें, वैरी भूम डारे रहें, मुंड जुत ताज के लागते दीवान रहें, गावते सुजान रहें, झूलते निशान रहें, पंथ महाराज के। श्री गुरु गोबिंद सिंह साहब कहते रहे सदन गुर सदा भविख, गुरु घर च आने वाले समय सदा लई नगारा रहेगा। सो साध संगत जी जिथे भी गुरु का निशान साहब हुंदा ना गुरुद्वारे च, उत्थे नगारा भी जरूरी चाहीदा है, नगारे तो बिना भी गुरुद्वारे की मर्यादा पूरी नहीं होंगी। हाँ जी, जय कहें राज करें गन सिख, महाराज कहते आने वाले समय सारी धरती ते मेरा खालसा राज करेगा, उदय अस्त लो राज, चढ़ते तो छिपते तक गुरु के सिखा का राज होगा, खालसे दे नगारे बजणगे। सागर लो अवनी थल सारा, समुंदर तो लैके सारी धरती, आस्ट्रेलिया तो न्यूजीलैंड तो लैके अमेरिका तक नगारे बजणगे। अज बज रहे खालसा जी, कदी आनंदपुर साहब विच नगारा वज्या सी, अज उहदी गूंज सारे संसार ते आ, जिथे मर्जी चले जाओ गुरु के नगारे भी वज रहे ने, निशान भी झूल रहे ने, ते खालसा भी हर दुनिया के कोने ते बैठा है। सो महाराज कहिंदे सागर लो अवनी थल सारा, सारी धरती ते समुंदर तक गुरु का खालसा नगारे बजाएगा। बजा प्रतापी गुरु नगारा, गुरु दा प्रताप वाला नगारा बजेगा, एक कलगीधर दा नगारा बजेगा। एम चित बद चित हुकम बखाना, ए विचार कीती है के बाकी सारे निशान नगारे समेटे जाणगे। साध संगत जी कलगीधर पातशाह दे इतिहास विच वचन आउंदे ने, कहिंदे तुरक जिहड़े नगारे बजा रहे ने, तुरक नगार बंद नहि रहे, कहिंदे इन्हां दे नगारे नहीं बजणे, इन्हां दे बंद हो जाने है, ते खालसे दे नगारे बजने है। करो करावन, महाराज कहिंदे हुक्म दिता कलगीधर पातशाह जी ने, करो करावन दी निशाना, वड्डा भारी जंगी नगारा तैयार करवाइए कढ़वाइए, नगारे दी घाड़त कड़ी जावे, निके कारीगर के पास, चंगे कारीगर दे कोल, जो साबिर ते आना रास, जेड़ा वधिया नगारा बना सके उस कारीगर नू बुलाओ, ओहदे कोलो नगारा बनवाइए। नंद चंद ले आयस गयो, महाराज दा दीवान दीवान नंद चंद बड़ा सूरमा सीगा, दीवान नंद चंद कलगीधर जी दी आग्या लैके गया है, पे हेत हकारत भयो, ते लोहारा नू सद्या जेड़े नगारा घड़दे हन। पहला साध संगत जी अजकल तां लोहे दीआं चादरां बणियां बणाईआं मिल जांदीआं ने, पहला कच्चा लोहा लैके कुट कुट के उहदे विच्चों सख्त वधिया लोहा कढ़िया जांदा सी, फुलाद कढ़िया जांदा सी, उहनू घड़ना पैंदा सी थौड़िआं दे नाल मार मार के गर्म कर करके।
ਸੋ ਨਗਾਰਚੀ ਜਿਹੜੇ ਨਗਾਰੇ ਬਣਾਉਣ ਵਾਲੇ ਕਾਰੀਗਰ ਉਹਨਾਂ ਨੂੰ ਸੱਦਿਆ ਤੇ ਵਧੀਆ ਲੋਹਾ ਲੈ ਕੇ ਦਿੱਤਾ ਨਗਾਰੇ ਵਾਸਤੇ। ਕਹਿਓ ਗੁਰੂ ਕੋ ਤਾਹੇ ਸੁਣਾਇਓ। ਦੀਵਾਨ ਆਨੰਦ ਚੰਦ ਨੇ ਗੁਰੂ ਸਾਹਿਬ ਦਾ ਹੁਕਮ ਕਾਰੀਗਰਾਂ ਨੂੰ ਦੱਸਿਆ ਹੈ। ਕਰ ਵਿਚਾਰ ਸ਼ੁਭ ਲੋਹ ਮੰਗਾਇਓ। ਕਾਰੀਗਰਾਂ ਨੇ ਵਿਚਾਰ ਕਰਕੇ ਚੰਗੀ ਕਿਸਮ ਦਾ ਫੁਲਾਦ ਦਾ ਲੋਹਾ ਮੰਗਾਇਆ ਹੈ। ਲੋਹੇ ਦੀਆਂ ਸੈਂਕੜੇ ਕਿਸਮਾਂ ਹੁੰਦੀਆਂ ਨੇ, ਸਭ ਤੋਂ ਸ਼੍ਰੋਮਣੀ ਫੁਲਾਦ ਹੁੰਦਾ। ਸਾਧ ਸੰਗਤ ਜੀ, ਕਈ ਮਣ ਲੋਹੇ ਦੇ ਵਿੱਚੋਂ ਕਿਲੋ ਸਵਾ ਕਿਲੋ ਜਾਂ ਪਾਈਆ ਦੋ ਪਾਈਆ ਹੀ ਲੋਹਾ ਨਿਕਲਦਾ। ਜਿਵੇਂ ਦੁੱਧ ਦੇ ਵਿੱਚੋਂ ਆਪਾਂ ਮੱਖਣ ਕੱਢ ਲੈਂਦੇ ਹਾਂ ਨਾ, ਜਿਵੇਂ ਤਿਲਾਂ 'ਚੋਂ ਤੇਲ ਕੱਢ ਲੈਂਦੇ ਹਾਂ, ਇਵੇਂ ਲੋਹੇ ਦਾ ਵੀ ਮੱਖਣ ਹੁੰਦਾ, ਉਹਨੂੰ ਫੁਲਾਦ ਕਹਿੰਦੇ ਆ। ਉਹ ਫੁਲਾਦ ਕਢਵਾਇਆ ਹੈ। ਕਹਿੰਦੇ ਜਿੰਨਾ ਘੜਦਿਆਂ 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 ਵਿੱਚੋਂ ਮੈਲ ਕੱਢੀ ਜਾਣੀ ਹੈ। ਜਿਵੇਂ ਸੋਨੇ ਵਿੱਚੋਂ ਵੀ ਸੁਨਿਆਰੇ ਮੈਲ ਕੱਢ ਦਿੰਦੇ ਆ, ਕੁੰਦਨ ਬਾਰਾਂ ਬੰਨੀ ਕੰਚਨ ਕਹਿੰਦੇ ਆ ਉਹਨੂੰ, ਇਸੇ ਤਰ੍ਹਾਂ ਲੋਹੇ ਦੀ ਵੀ ਮੈਲ ਕੱਢ ਕੇ ਉਹਨੂੰ ਸ਼ੁੱਧ ਕੀਤਾ ਜਾਵੇ। ਤਿਸਤੇ ਚੌਗਨ ਲੀਨ ਤੁਲਾਏ। ਕਹਿੰਦੇ ਘੜਦਿਆਂ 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 ਜਿੰਨਾ ਰਹਿ ਜਾਣਾ ਨਾ, ਉਹਦੇ ਨਾਲੋਂ ਚਾਰ ਗੁਣਾ ਤਲਵਾ ਕੇ ਲੋਹਾ ਲਿਆ ਹੈ, ਖਰੀਦਿਆ ਹੈ। ਬਹੁ ਨਰ ਲਗੇ ਕਰਨ ਤਤਕਾਲਾ। ਤੇ ਬਹੁਤ ਸਾਰੇ ਲੁਹਾਰ ਭੱਠੀਆਂ ਗਰਮ ਕਰਕੇ ਲੋਹੇ ਦੀਆਂ ਚਾਦਰਾਂ ਬਣਾਉਣ ਲੱਗੇ ਹਨ, ਲੋਹੇ ਦੀ ਘਾੜਤ ਘੜਨ ਲੱਗੇ ਹਨ। ਤੇ ਸੁਜਾਨ ਬਣਾਏ ਸੁਠਾਲਾ। ਜਿਹੜੇ ਸਿਆਣੇ ਕਾਰੀਗਰ ਸੁਜਾਨ ਸਮਝਦਾਰ ਸਨ, ਉਹ ਬਣਾਉਣ ਲੱਗੇ ਨੇ। ਦੋਨੋ ਦੌਰ ਤਿਆਰ ਕਰ ਲਿਆਏ। ਸਾਧ ਸੰਗਤ ਜੀ, ਦੋ ਦੌਰੇ ਤਿਆਰ ਕੀਤੇ ਹਨ, ਦੋ ਲੋਹੇ ਦੇ ਚੱਕਰ ਬਣਾਏ ਹਨ, ਜਿਹਨਾਂ ਨੂੰ ਜੋੜ ਕੇ ਵੱਡਾ ਕੜਾਹਿਆ ਬਣ ਜਾਂਦਾ ਹੈ। ਉਹਦੇ ਉੱਤੇ ਫਿਰ ਚਮੜਾ ਊਂਟ ਦਾ ਮੜਿਆ ਜਾਂਦਾ ਹੈ, ਫਿਰ ਉਹ ਸ਼ੁਤਰੀ ਦਮਾਮਾ ਤਿਆਰ ਹੁੰਦਾ ਹੈ। ਮਹਾਰਾਜ, ਉਸ ਨਗਾਰੇ ਦਾ ਜਿਹੜਾ ਭਾਂਡਾ ਤਿਆਰ ਹੋਇਆ, ਨਗਾਰੇ ਦਾ ਜਿਹੜਾ ਬਰਤਨ ਤਿਆਰ ਹੋਇਆ ਵੱਡਾ ਸਾਰਾ, ਬਹੁਤ ਵੱਡਾ, ਵੇਖ ਕੇ ਕਲਗੀਧਰ ਬੜੇ ਖੁਸ਼ ਹੋਏ ਨੇ। ਦਰਬ ਵਿਸਾਲ ਬਖਸ਼ ਕਰ ਦੀਨੋ। ਕਾਰੀਗਰਾਂ ਨੂੰ ਸਤਿਗੁਰੂ ਜੀ ਨੇ ਬਹੁਤ ਮਾਇਆ ਦਿੱਤੀ ਹੈ, ਖੁੱਲ੍ਹੀ ਮਾਇਆ ਦਿੱਤੀ। ਜਿੰਨਾ ਉਹਨਾਂ ਨੇ ਮੰਗਿਆ ਸੀ ਨਾ, ਉਹਦੇ ਨਾਲੋਂ ਦੁੱਗਣਾ ਇਨਾਮ ਦਿੱਤਾ ਹੈ ਸਤਿਗੁਰੂ ਜੀ ਨੇ। ਮੜਬੇ ਹੇਤ ਹੁਕਮ ਤਾ ਵਕੀਨੋ। ਜਦੋਂ ਭਾਂਡਾ ਤਿਆਰ ਕਰਕੇ ਉਹਨਾਂ ਨੇ ਦਿਖਾ ਦਿੱਤਾ, ਫਿਰ ਹੁਕਮ ਦਿੱਤਾ ਵੀ ਇਹਨੂੰ ਹੁਣ ਮੜ ਦਿਓ, ਚੰਗਾ ਵਧੀਆ ਕੀਮਤੀ ਚਮੜਾ ਲਾ ਕੇ ਨਗਾਰੇ ਦੀ ਮੜਾਈ ਕਰੋ। ਸਕਲਮ ਸੰਦਨ ਜਬ ਸੁਣ ਪਾਈ। ਜਦੋਂ ਇਸ ਗੱਲ ਦਾ ਪਤਾ ਮਸੰਦਾਂ ਨੂੰ ਲੱਗਾ, ਗੁਰੂ ਘਰ ਦੇ ਵਿੱਚ ਜਿਹੜੇ ਗੱਦੀਦਾਰ ਮਸੰਦ ਸੰਗਤਾਂ ਦੀ ਮਾਇਆ ਇਕੱਠੀ ਕਰਦੇ ਸਨ, ਅਤੇ ਮਾਇਆ ਗੁਰੂ ਘਰ ਦੀ ਖਾ ਖਾ ਕੇ ਥੋੜ੍ਹੇ ਬੁੱਝਦਿਲ ਹੋ ਚੁੱਕੇ ਸਨ, ਉਹਨਾਂ ਨੂੰ ਜਦੋਂ ਪਤਾ ਲੱਗਾ ਹੈ, ਵਿਚਾਰ ਕਰਤ ਸਮਦਾਈ, ਉਹ ਆਪਣੇ ਦਿਮਾਗ ਦੇ ਨਾਲ ਸੋਚਣ ਲੱਗ ਪਏ ਹਨ, ਵਿਚਾਰਾਂ ਕਰਨ ਲੱਗ ਪਏ ਹਨ। ਸੈਨ ਸਕੇਲਤ ਦਿਨ ਪ੍ਰਤ ਭਾਰੀ। ਉਹ ਕੀ ਸੋਚਦੇ ਨੇ? ਕਹਿੰਦੇ ਗੁਰੂ ਜੀ ਰੋਜ਼ ਫੌਜਾਂ ਇਕੱਠੀਆਂ ਕਰੀ ਜਾਂਦੇ ਆ, ਦਿਨੋ ਦਿਨ ਮਹਾਰਾਜ ਆਪਣੀਆਂ ਫੌਜਾਂ ਵਧਾਈ ਜਾਂਦੇ ਨੇ। ਸ਼ਤਰ ਤਰੰਗਨ ਸੋ ਹਿਤ ਤਾਰੀ। ਇਹ ਜਿਹੜੇ ਦਸਵੇਂ ਗੁਰੂ ਗੱਦੀ ਤੇ ਬੈਠੇ ਨੇ, ਇਹਨਾਂ ਦੀ ਉਮਰ ਅਜੇ ਛੋਟੀ ਹੈ, ਤੇ ਘੋੜਿਆਂ ਨਾਲ ਤੇ ਸ਼ਸਤਰਾਂ ਨਾਲ ਜ਼ਿਆਦਾ ਪ੍ਰੇਮ ਕਰਨ ਲੱਗ ਪਏ ਨੇ। ਅਬ ਹੈ ਗੁਰੂ ਦੁੰਤਪ ਖਰਵਾਇਓ। ਆਹ ਤੇ ਗੁਰੂ ਜੀ ਨਵਾਂ ਛੇੜਾ ਛੇੜਨ ਲੱਗੇ ਨੇ, ਪਤਾ ਲੱਗਾ ਨਗਾਰਾ ਬਣਵਾ ਲਿਆ ਹੈ। ਜਬ ਇਸ ਦੇਸ਼ ਵਿਖੇ ਬਜਵਾਇਓ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਗਾਰਾ ਬਜਵਾਣਗੇ, ਭੀਮ ਚੰਦ ਕਹਿਲੂਰੀ ਰਾਜਾ, ਤਾਂ ਸਾਡਾ ਗੁਆਂਢੀ ਰਾਜਾ ਭੀਮ ਚੰਦ ਸੜ ਕੇ ਕੋਲਾ ਹੋ ਜਾਏਗਾ, ਬੜਾ ਦੁਖੀ ਹੋਵੇਗਾ, ਉਸਨੂੰ ਇਸ ਗੱਲ ਦੀ ਬੜੀ ਜੈਲਸ ਹੋਵੇਗੀ, ਈਰਖਾ ਹੋਵੇਗੀ ਵੀ ਮੇਰੇ ਰਾਜ ਵਿੱਚ ਕੋਈ ਦੂਸਰਾ ਨਗਾਰਾ ਕਿਵੇਂ ਵੱਜ ਸਕਦਾ ਹੈ, ਕਿਉਂਕਿ ਨਗਾਰਾ ਸਿਰਫ ਬਾਦਸ਼ਾਹ ਵਜਾ ਸਕਦੇ, ਰਾਜੇ ਮਹਾਰਾਜੇ ਵਜਾ ਸਕਦੇ ਨੇ, ਛੋਟਾ ਬੰਦਾ ਨਗਾਰਾ ਨਹੀਂ ਵਜਾ ਸਕਦਾ। ਇਹ ਐਲਾਨ ਹੁੰਦਾ ਇਸ ਗੱਲ ਦਾ ਬਈ ਸਰਕਾਰ ਦੇ ਖਿਲਾਫ ਨਗਾਰਾ ਵਜਾਇਆ ਗਿਆ। ਜਦੋਂ ਵੀ ਨਗਾਰਾ ਵੱਜਦਾ, ਉਦੋਂ ਜਿਹੜੀ ਉਸ ਵੇਲੇ ਦੀ ਸਰਕਾਰ ਹੁੰਦੀ ਹੈ, ਉਦੋਂ ਬਾਗੀ ਹੋ ਕੇ ਨਗਾਰਾ ਵਜਾਇਆ ਜਾਂਦਾ। ਸੋ ਇਹ ਬਗਾਵਤ ਦੀ ਨਿਸ਼ਾਨੀ ਹੈ ਨਗਾਰਾ। ਜਦੋਂ ਸਰਕਾਰ ਨੂੰ ਪਤਾ ਲੱਗੇਗਾ ਕਿ ਗੁਰੂ ਗੋਬਿੰਦ ਸਿੰਘ ਨਗਾਰੇ ਵਜਾ ਰਿਹਾ ਹੈ, ਜੇ ਸਮੀਪ ਬੜ ਸੈਨ ਸਮਾਜਾ, ਰਾਜਾ ਭੀਮ ਚੰਦ ਨੂੰ ਬੜਾ ਗੁੱਸਾ ਆਵੇਗਾ, ਬੜਾ ਕ੍ਰੋਧ ਚੜੇਗਾ, ਕਿਉਂਕਿ ਉਹਦੇ ਕੋਲ ਬੜੀਆਂ ਭਾਰੀ ਫੌਜਾਂ ਹਨ, ਉਹ ਬੜਾ ਵੱਡਾ ਰਾਜਾ ਹੈ, 22 ਧਾਰ ਦੇ ਰਾਜੇ ਉਹਦੇ ਨਾਲ ਹਨ। ਪ੍ਰਥਮ ਹੁਤੋ ਗਮਨਿਓ ਕਿਦੋਰ, ਪਹਿਲਾਂ ਤਾਂ ਕਿਤੇ ਹੋਰ ਗਿਆ ਸੀ, ਆ ਬਿਲਾਸਪੁਰ ਕੀ ਬਸ ਠੌਰ, ਤੇ ਹੁਣ ਉਹ ਬਿਲਾਸਪੁਰ ਦੇ ਵਿੱਚ ਰਹਿ ਰਿਹਾ, ਇੱਥੇ ਨੇੜੇ ਹੀ ਹੈ, ਉਹਦੇ ਕੰਨਾਂ 'ਚ ਨਗਾਰੇ ਦੀ ਆਵਾਜ਼ ਅੱਜ ਨਹੀਂ ਤੇ ਕੱਲ੍ਹ ਪੈ ਹੀ ਜਾਣੀ ਹੈ। ਦੇਸ਼ ਨੇ ਜੋ ਸਹਿਜ ਸੁਭਾਏ, ਤੇ ਰਾਜੇ ਮਹਾਰਾਜੇ ਆਪਣੇ ਦੇਸ਼ ਦਾ ਨਿਰੀਖਣ ਕਰਦੇ ਆ, ਫਿਰਦੇ ਵੀ ਰਹਿੰਦੇ ਹਨ। ਧੌਂਸਾ ਤੂੰ ਘਰ ਸੁਧ ਪਾਏ। ਜਦੋਂ ਉਹਨੂੰ ਇਹ ਗੱਲ ਪਤਾ ਲੱਗੇਗੀ ਵੀ ਗੁਰੂ ਗੋਬਿੰਦ ਸਿੰਘ ਦਾ ਧੌਂਸਾ ਵੱਜ ਰਿਹਾ,
ਗੁਰੂ ਗੋਬਿੰਦ ਸਿੰਘ ਦੇ ਨਗਾਰੇ ਖੜਕ ਰਹੇ ਨੇ। ਹਸਨਾ ਹੋਏ ਬਿਗਰ ਕਰ ਪਰੈ। ਮਸੰਦ ਵਿਚਾਰੇ ਸੋਚਦੇ ਨੇ ਕਿਤੇ ਇਹ ਤਾਂ ਐਸਾ ਨਾ ਹੋਵੇ ਵੀ ਰਾਜਾ ਗੁਰੂ ਗੋਬਿੰਦ ਸਿੰਘ ਜੀ ਨਾਲ ਵਿਗੜ ਜਾਵੇ, ਵੀ ਤੁਸੀਂ ਮੇਰੇ ਇਲਾਕੇ 'ਚ ਕਿਉਂ ਨਗਾਰਾ ਵਜਾ ਰਹੇ ਹੋ, ਤੁਸੀਂ ਕੌਣ ਹੁੰਦੇ ਹੋ, ਤੁਸੀਂ ਤਾਂ ਸਾਧ ਸੰਤ ਹੋ, ਗੁਰੂ ਫਕੀਰ ਹੋ, ਤੁਹਾਨੂੰ ਨਗਾਰੇ ਵਜਾਉਣ ਦਾ ਹੱਕ ਕਿਹਨੇ ਦਿੱਤਾ ਹੈ, ਫਿਰ ਅਸੀਂ ਕੀ ਜਵਾਬ ਦੇਵਾਂਗੇ, ਏਦਾਂ ਮਸੰਦ ਸੋਚਦੇ ਹਨ। ਦਾਅਵੇਦਾਰ ਜਾਣ ਕਰ ਲਰੈ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਰਾਜ ਦਾ ਦਾਅਵੇਦਾਰ ਜਾਣ ਕੇ ਵੀ ਗੁਰੂ ਗੋਬਿੰਦ ਸਿੰਘ ਜਿਹੜਾ ਚੜ੍ਹਦੀ ਜਵਾਨੀ ਦੇ ਵਿੱਚ, ਇਸ ਵੇਲੇ ਸਤਿਗੁਰਾਂ ਦੀ ਉਮਰ 13 ਕੁ ਸਾਲ ਦੀ ਸੀ, ਮਹਾਰਾਜ ਸੱਚੇ ਪਾਤਸ਼ਾਹ 13 ਸਾਲਾਂ ਦੇ ਵੀ ਇੰਝ ਲੱਗਦੇ ਸੀ ਜਿਵੇਂ 18 ਸਾਲਾਂ ਦੇ ਜਵਾਨ ਹਨ। ਬੜਾ ਸੋਹਣਾ ਸਰੂਪ ਸੀ, ਲੰਮੇ ਉੱਚੇ ਸਨ, ਅਤੇ ਕਿਤੇ ਐਸਾ ਨਾ ਹੋਵੇ ਵੀ ਚੜ੍ਹਦੀ ਜਵਾਨੀ 'ਚ ਗੁਰੂ ਗੋਬਿੰਦ ਸਿੰਘ ਰਾਜ ਖੋਣ ਲੱਗਾ ਸਾਡਾ, ਇਹ ਨਾ ਸੋਚ ਲੈਣ ਰਾਜੇ। ਲਖੀਐ ਇਸ ਤੇ ਹੋਏ ਉਤਪਾਤ। ਸਾਰੇ ਮਸੰਦ ਇਕੱਠੇ ਹੋ ਕੇ ਸੋਚਾਂ ਸੋਚਦੇ ਨੇ, ਜਿਨ੍ਹਾਂ ਦੇ ਮਨ ਵਿੱਚ ਸਾਧ ਸੰਗਤ ਦੀ ਬੁੱਝਦਿਲੀ ਹੈ, ਕਾਇਰਤਾ ਹੈ, ਡਰਪੋਕ ਹਨ, ਉਹ ਕਹਿੰਦੇ ਲੱਗਦਾ ਇਹ ਨਗਾਰੇ ਤੋਂ ਲੜਾਈ ਚੱਲੇਗੀ, ਇਹ ਜਿਹੜਾ ਨਗਾਰਾ ਵਜਾ ਰਹੇ ਨੇ ਗੁਰੂ ਜੀ ਇਹਦੇ ਨਾਲ ਬਖੇੜਾ ਹੋਵੇਗਾ, ਬਿਗੜ ਜਾਏਗੀ ਸਗਰੀ ਬਾਤ। ਜੇ ਕਿਤੇ ਰਾਜਾ ਭੀਮ ਚੰਦ ਨਾਲ ਕੰਮ ਖਰਾਬ ਹੋ ਗਿਆ, ਵਿਗਾੜ ਪੈ ਗਿਆ, ਤੇ ਗੁਰੂ ਘਰ ਦਾ ਸਾਰਾ ਹੀ ਕੰਮ ਵਿਗੜ ਜਾਏਗਾ। ਇਹਾਂ ਬਸਣ ਵੀ ਮੁਸ਼ਕਲ ਹੋਏ। ਆਨੰਦਪੁਰ ਸਾਹਿਬ ਵਿੱਚ ਸਾਨੂੰ ਕਿਸੇ ਨੇ ਰਹਿਣ ਨਹੀਂ ਦੇਣਾ, ਇੱਥੋਂ ਕੱਢ ਦੇਣਗੇ ਸਾਨੂੰ, ਇਹ ਸਰਕਾਰ ਸਾਰੀ ਦੁਸ਼ਮਣ ਬਣ ਜਾਏਗੀ। ਜਿਨਕੋ ਰਾਜ ਨਿਕਾਸਾ ਸੋਏ। ਕਿਉਂਕਿ ਜਿਹਦਾ ਰਾਜ ਹੈ ਉਹ ਆਪਣੇ ਰਾਜ ਵਿੱਚ ਕਿਸੇ ਦੂਜੇ ਦਾ ਨਗਾਰਾ ਥੋੜ੍ਹਾ ਵੱਜਣ ਦਿੰਦੇ ਨੇ। ਇੱਕ ਜੰਗਲ 'ਚ ਕੋਈ ਸ਼ੇਰ ਰਾਜ ਕਰਦਾ, ਦੂਜਾ ਥੋੜ੍ਹਾ ਕਰਦਾ, ਜੇ ਦੂਸਰਾ ਆ ਜਾਵੇ ਤਾਂ ਜੰਗ ਹੁੰਦਾ। ਸੋ ਇਸ ਜੰਗਲ ਦੇ ਵਿੱਚ ਭਾਵ ਹਿੰਦੁਸਤਾਨ ਦੇ ਵਿੱਚ ਔਰੰਗਜ਼ੇਬ ਦੀ ਸਰਕਾਰ ਹੈ, ਉਹਨਾਂ ਦੇ ਨਗਾਰੇ ਵੱਜਦੇ ਨੇ, ਉਹਨਾਂ ਤੋਂ ਬਾਗੀ ਬੰਦੇ ਨਗਾਰੇ ਨਹੀਂ ਵਜਾ ਸਕਦੇ। ਜੇ ਕੋਈ ਵਜਾ ਰਿਹਾ ਤਾਂ ਸਮਝੋ ਬਗਾਵਤ ਦਾ ਐਲਾਨ ਕਰ ਰਿਹਾ ਹੈ। ਪਰੇ ਜੰਗ ਤਨ ਚਾਹੀਏ ਮਹਾਨਾ। ਮਸੰਦ ਸੋਚਦੇ ਨੇ ਜੇ ਜੰਗ ਹੋਇਆ ਤੇ ਪੈਸਾ ਵੀ ਤਾਂ ਚਾਹੀਦਾ, ਲੱਖਾਂ ਕਰੋੜਾਂ ਰੁਪਇਆ ਲੜਾਈ ਤੇ ਖਰਚ ਹੁੰਦਾ ਹੈ। ਹਮ ਸਿਰ ਪਰੈ ਜੋਰ ਸਭ ਆਨਾ। ਤੇ ਇਹ ਸਾਰਾ ਜੋਰ ਸਾਡੇ ਤੇ ਪੈ ਜਾਣਾ, ਗੁਰੂ ਨੇ ਕਹਿਣਾ ਜਾਓ ਮਾਇਆ ਇਕੱਠੀ ਕਰਕੇ ਲਿਆਓ, ਸੰਗਤਾਂ ਕੋਲੋਂ ਮਾਇਆ ਅਸੀਂ ਇਕੱਠੀ ਕਰਕੇ ਲਿਆਵਾਂਗੇ, ਗੁਰੂ ਉਸ ਮਾਇਆ ਨੂੰ ਜੰਗ ਦੀ ਭੱਠੀ 'ਚ ਝੋਕ ਦੇਵੇਗਾ। ਜਾਂ ਤੇ ਆਪ ਮਸਲਤ ਕਰ ਸਾਰੇ। ਇਹ ਡਰਪੋਕ ਮਸੰਦ ਕਹਿੰਦੇ ਨੇ ਆਪਾਂ ਹੁਣ ਸਲਾਹ ਕਰਕੇ ਕਰੋ ਯਤਨ ਦੁੰਦਬ ਨਾ ਤਾਰੇ। ਇਹ ਯਤਨ ਕਰੀਏ ਵੀ ਗੁਰੂ ਸਾਹਿਬ ਨਗਾਰਾ ਨਾ ਰੱਖਣ, ਨਗਾਰਾ ਨਾ ਵਜਾਣ। ਅਮਰ ਉਮਰ ਗੁਰੂ ਕੀ ਹੈ ਨਵੀਨ। ਅਜੇ ਗੁਰੂ ਦੀ ਉਮਰ ਛੋਟੀ ਹੈ, ਅਜੇ ਗੁਰੂ ਨੂੰ ਸਰਕਾਰ ਦੇ ਨਾਲ ਮੱਥਾ ਲਾਉਣ ਦੇ ਨਤੀਜੇ ਕੀ ਨਿਕਲਦੇ ਨੇ ਇਹਦਾ ਪਤਾ ਨਹੀਂ ਹੈ। ਮਨ ਭਾਵਤ ਕੋ ਰਚੈ ਪ੍ਰਵੀਨ। ਜੋ ਦਿਲ ਚ ਆਉਂਦੀ ਹੈ ਗੁਰੂ ਸਾਹਿਬ ਬਣਾ ਲੈਂਦੇ ਨੇ। ਆ ਨਗਾਰੇ ਦਾ ਨਗਾਰਾ ਸਿਰਫ ਤੇ ਸਿਰਫ ਰਾਜੇ ਮਹਾਰਾਜਿਆਂ ਨੂੰ ਹੱਕ ਹੁੰਦਾ, ਕਿਸੇ ਗੁਰੂ ਪੀਰ ਨੂੰ ਨਗਾਰਾ ਵਜਾਉਣ ਦਾ ਹੱਕ ਕਦੀ ਨਹੀਂ ਮਿਲਿਆ। ਇਹ ਪਹਿਲੀ ਵਾਰ 6ਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਵਜਾਇਆ ਹੈ, ਅਤੇ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਜਾਇਆ ਨਗਾਰਾ ਸਾਧ ਸੰਗਤ ਜੀ, ਨਗਾਰਾ ਸਰਕਾਰ ਕੋਲ ਹੀ ਹੁੰਦਾ ਸੀ। ਸੋ ਇਹ ਨਗਾਰਾ ਜਿਹੜਾ ਬਣਾਉਣ ਲੱਗੇ ਨੇ, ਉਮਰ ਗੁਰੂ ਕੀ ਇਹ ਨਵੀਨ, ਮਨ ਭਾਵਤ ਕੋ ਰਚੈ ਪ੍ਰਵੀਨ, ਜੋ ਦਿਲ ਚ ਆਉਂਦੀ ਕਰ ਦਿੰਦੇ ਨੇ, ਅਜੇ ਉਮਰ ਦੇ ਛੋਟੇ ਨੇ। ਤਿਨਕੇ ਸੰਗ ਕਹਿਓ ਨਹਿ ਜਹਿ। ਆਪਾਂ ਇਹਨਾਂ ਨੂੰ ਸਮਝਾ ਵੀ ਨਹੀਂ ਸਕਦੇ, ਗੁਰੂ ਸਾਹਿਬ ਨਾਲ ਗੱਲ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਰੋਕ ਵੀ ਨਹੀਂ ਸਕਦੇ ਵੀ ਮਹਾਰਾਜ ਤੁਸੀਂ ਇਹ ਕੀ ਛੇੜਾ ਛੇੜਨ ਲੱਗੇ ਹੋ, ਕੀ ਨਗਾਰੇ ਵਜਾਉਣ ਲੱਗੇ ਹੋ। ਜੇ ਆਪਾਂ ਕਹਾਂਗੇ ਤੇ ਗੁਰੂ ਸਾਹਿਬ ਪਤਾ ਨਹੀਂ ਕਿੰਨਾ ਸਾਡੇ ਤੇ ਗੁੱਸਾ ਕਰਨਗੇ। ਸਮੁਖ ਬਾਗ ਵਿਪਰੈ ਨਾ ਕਹੈ ਹੈ। ਕਿਉਂਕਿ ਉਹਨਾਂ ਦੇ ਸਾਹਮਣੇ ਉਹਨਾਂ ਦੇ ਉਲਟ ਨਹੀਂ ਬੋਲਿਆ ਜਾ ਸਕਦਾ। ਬੱਬਰ ਸ਼ੇਰ ਦਸ਼ਮੇਸ਼ ਦਾ ਖੌਫ ਮਾਰੇ ਕੋਈ ਅੱਖ ਉਠਾ ਵੀ ਸਕਿਆ ਨਾ। 10ਵੇਂ ਪਾਤਸ਼ਾਹ ਮਹਾਰਾਜ ਦਾ ਤੇਜ ਪ੍ਰਤਾਪ ਵੀ ਇਤਨਾ ਸੀ ਵੀ ਉਹਨਾਂ ਦੇ ਸਾਹਮਣੇ ਦੁਨੀਆ ਦੀ ਕੋਈ ਤਾਕਤ ਕੁਸਕ ਨਹੀਂ ਸਕੀ, ਕੋਈ ਬੋਲ ਨਹੀਂ ਸਕਿਆ, ਤੇ ਇਹਨਾਂ ਦੇ ਸਾਹਮਣੇ ਅਸੀਂ ਕਿਵੇਂ ਗੱਲ ਕਰਾਂਗੇ। ਮਾਤ ਕੇ ਨਿਕਟ ਸਿਧਾਰ ਹੋ। ਆਪਸ ਵਿੱਚ ਮਸੰਦ ਸਲਾਹ ਕਰਦੇ ਨੇ ਆਪਾਂ ਨਾ ਆਖੀਏ, ਆਪਾਂ ਮਾਤਾ ਗੁਜਰੀ ਜੀ ਕੋਲ ਚੱਲੀਏ। ਤ੍ਰਾਸ ਸਮੇਤ ਬ੍ਰਤਨ ਤੇ ਉਚਾਰ ਹੋ। ਤੇ ਮਾਤਾ ਜੀ ਨੂੰ ਸਾਰੇ ਖਤਰਿਆਂ ਤੋਂ ਜਾਣੂ ਕਰਾਈਏ। ਮਾਤਾ ਬਜ਼ੁਰਗ ਹੈ, ਮਾਤਾ ਵੱਡੀ ਹੈ, ਮਾਤਾ ਨੇ ਸਾਰੇ ਸਮੇਂ ਦੇਖੇ ਨੇ, ਮਾਤਾ ਨਾਨਕੀ ਨੇ ਵੀ ਸਮਾਂ ਵੇਖਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਮਾਂ ਗੁਰੂ ਗੋਬਿੰਦ ਸਿੰਘ ਦੀ ਦਾਦੀ, ਉਹਨੂੰ ਵੀ ਆਖੀਏ, ਮਾਤਾ ਗੁਜਰੀ ਨੂੰ ਵੀ ਆਖੀਏ। ਅਸ ਮਸਲਤ ਕਰ ਸਕਲ ਮਸੰਦ। ਇਹ ਤਾਂ ਗੁਰੂ ਘਰ ਦੇ ਸਾਰੇ ਮਸੰਦ ਸਲਾਹ ਕਰਕੇ ਸ੍ਰੀ ਗੁਜਰੀ ਠਿਕ ਗਮਨੇ ਬ੍ਰਿੰਦ। ਮਾਤਾ ਗੁਜਰੀ ਜੀ ਦੇ ਕੋਲ ਇਕੱਠੇ ਹੋ ਕੇ ਗਏ ਨੇ, ਇੱਕ ਡੈਪੂਟੇਸ਼ਨ ਜਿਹਾ ਬਣਾ ਲਿਆ, 10-12 ਵੱਡੇ ਵੱਡੇ ਮਸੰਦ ਗੁਰੂ ਘਰ ਦੇ ਮੁਖੀਏ ਨਾਲ
ਹੋਰ ਨਿੱਕੇ ਛੋਟੇ ਵੱਡੇ ਕਈ ਇਕੱਠੇ ਹੋ ਕੇ ਜਾ ਪਹੁੰਚੇ ਹਨ। ਮਸਤਕ ਟੇਕ ਬੈਠ ਗਏ ਪਾਸ, ਉਜਨਿਕ ਮਾਤਾ ਗੁਜਰੀ ਦੇ ਚਰਨਾਂ 'ਚ ਮੱਥਾ ਟੇਕ ਕੇ ਸਾਰੇ ਮਸੰਦ ਦਰੀ ਤੇ ਬੈਠ ਗਏ ਨੇ। ਬੋਲੇ ਹੱਥ ਜੋੜ ਅਰਦਾਸ, ਤੇ ਹੱਥ ਜੋੜ ਕੇ ਮਾਤਾ ਜੀ ਨੂੰ ਕਹਿੰਦੇ ਨੇ, ਮਾਤਾ ਜੀ ਸੁਣੀਐ ਸਭ ਬਾਤ, ਹੇ ਮਾਤਾ ਜੀ ਸਾਡੀ ਸਾਰੀ ਗੱਲ ਸਾਰੀ ਵਾਰਤਾ ਸੁਣੋ। ਸ੍ਰੀ ਸਤਿਗੁਰ ਕੋ ਜਥਾ ਬਿਰਤਾਂਤ, ਜੋ ਸਤਿਗੁਰੂ ਜੀ ਦਾ ਬਿਰਤਾਂਤ ਹੈ ਉਹ ਸੁਣੋ ਮਾਤਾ ਜੀ। ਸੈਨ ਸਕੇਲਨ ਕਰ ਗਨ ਰਾਖੀ, ਪਹਿਲਾਂ ਹੀ ਗੱਲ ਤਾਂ ਇਹਨਾਂ ਨੇ ਫੌਜ ਰੱਖ ਲਈ, ਘੋੜੇ ਰੱਖ ਲਏ, ਸ਼ਸਤਰ ਰੱਖ ਲਏ, ਤੇ ਬਹੁਤ ਸਾਰੇ ਗੱਭਰੂ ਨੌਜਵਾਨ ਆਪਣੀ ਫੌਜ ਭਰਤੀ ਕਰ ਲਏ ਨੇ। ਰਹਿ ਸੁਪਟ ਧਨ ਕੇ ਅਵਲਾਖੀ, ਜਿਨ੍ਹਾਂ ਨੂੰ ਪੈਸੇ ਦਾ ਲਾਲਚ ਹੁੰਦਾ ਉਹ ਗੁਰੂ ਦੀ ਫੌਜ 'ਚ ਭਰਤੀ ਹੋ ਜਾਂਦੇ ਨੇ, ਤਨਖਾਹਾਂ ਮਿਲਦੀਆਂ ਨੇ ਗੁਰੂ ਕੋਲੋਂ, ਚੰਗੇ ਘੋੜੇ ਮਿਲਦੇ ਨੇ ਗੁਰੂ ਕੋਲੋਂ, ਚੰਗੇ ਸ਼ਸਤਰ ਮਿਲਦੇ ਨੇ, ਅਤੇ ਖਾਣ ਨੂੰ ਖੁਰਾਕਾਂ ਚੰਗੀਆਂ ਮਿਲਦੀਆਂ ਨੇ। ਇਸ ਕਰਕੇ ਬਹੁਤੇ ਜਿਹੜੇ ਸਿੱਖ ਇਹਨਾਂ ਦੇ ਨੌਜਵਾਨ ਆ ਕੇ ਇਹਨਾਂ ਦੇ ਨਾਲ ਰਲੇ ਨੇ, ਉਹ ਤਾਂ ਲਾਲਚ ਨੂੰ ਰਲੇ ਹੋਏ ਨੇ। ਇੱਕ ਤਾਂ ਖਰਚ ਦੇਖ ਕੋ ਭਾਰੀ, ਇੱਕ ਤਾਂ ਇੰਨੀ ਫੌਜ ਦਾ ਮਾਤਾ ਜੀ ਲੰਗਰ ਦਾ ਹੀ ਖਰਚਾ ਬੜਾ ਹੈ, ਕਈ ਸੈਂਕੜੇ ਘੋੜੇ ਨੇ ਉਹਨਾਂ ਦੇ ਘਾਹ ਪੱਠੇ ਦਾ ਖਰਚਾ ਹੈ, ਅਤੇ ਜਿਹੜੇ ਨੌਜਵਾਨ ਭਰਤੀ ਕੀਤੇ ਹੋਏ ਨੇ ਉਹਨਾਂ ਨੂੰ ਰੋਜ਼ ਖਾਣ ਪੀਣ ਨੂੰ ਰੋਟੀ ਪਾਣੀ ਵਧੀਆ ਛਕਾਉਣਾ ਪੈਂਦਾ ਹੈ। ਅਣਗਣ ਕੋ ਆਹਾਰ ਹੋਏ ਤਿਆਰੀ, ਰੋਜ਼ ਮਾਤਾ ਜੀ ਹਜ਼ਾਰਾਂ ਬੰਦਿਆਂ ਦਾ ਲੰਗਰ ਪੱਕਦਾ ਹੈ, ਇੰਨਾ ਖਰਚਾ ਕਿੱਥੋਂ ਕਰਾਂਗੇ। ਜਾਮ ਨਿਸ਼ਾ ਲੱਗ ਜੋ ਚੱਲ ਆਵੇ, ਸਾਰਾ ਦਿਨ ਲੰਗਰ ਚੱਲਦਾ, ਰਾਤ 10 ਵਜੇ ਤੱਕ ਜਿਹੜਾ ਵੀ ਕੋਈ ਆ ਜਾਵੇ ਗੁਰੂ ਘਰ ਦੇ ਵਿੱਚ, ਸਕਲ ਦੇਗ ਤੇ ਅੱਜ ਤ੍ਰਿਪਤਾਵੇ, ਸਾਰੇ ਗੁਰੂ ਦੇ ਲੰਗਰ ਚੋਂ ਪ੍ਰਸ਼ਾਦਾ ਛਾ ਕੇ ਖੁਸ਼ ਹੁੰਦੇ ਨੇ। ਮੁਨਸ ਭਟਨ ਕੋ ਦੇਣ ਛਿਮਾਹੀ, ਫਿਰ ਲੰਗਰ ਨਾਲ ਥੋੜ੍ਹਾ ਗੱਲ ਬਣਦੀ ਹੈ, ਜਿਹੜੀ ਫੌਜ ਰੱਖੀ ਉਹਨੂੰ ਤਨਖਾਹ ਵੀ ਦਿੰਦੇ ਨੇ, 6 ਮਹੀਨੇ ਬਾਅਦ ਪੈਸੇ ਦਿੰਦੇ ਨੇ ਉਹਨਾਂ ਨੂੰ। ਬਿਨਾਂ ਲੀਏ ਕੋ ਰਹਿ ਨਾ ਪਾਈ, ਬਿਨਾਂ ਤਨਖਾਹ ਦੇ ਮਾਤਾ ਜੀ ਕੌਣ ਰਹਿੰਦਾ ਅੱਜ ਕੱਲ ਰਾਜ ਦੇਸ਼ ਕੋ ਜਿਸ ਟਿਕ ਹੋਏ। ਮਾਤਾ ਜੀ ਇਹ ਫੌਜ ਦੀਆਂ ਤਨਖਾਹਾਂ, ਇਹ ਘੋੜਿਆਂ ਦਾ ਖਰਚਾ, ਇਹ ਹਾਥੀਆਂ ਦਾ ਖਰਚਾ, ਇਹ ਸ਼ਸਤਰਾਂ ਦਾ ਖਰਚਾ ਕੌਣ ਕਰ ਸਕਦਾ ਜਿਹਦੇ ਕੋਲ ਕਿਸੇ ਦੇਸ਼ ਦਾ ਕਿਸੇ ਰਿਆਸਤ ਦਾ ਰਾਜ ਹੋਵੇ। ਰਾਜਿਆਂ ਕੋਲ ਆਮਦਨ ਹੁੰਦੀ ਹੈ, ਪੈਸਾ ਹੁੰਦਾ, ਘੋੜੇ ਵੀ ਰੱਖ ਸਕਦੇ ਨੇ, ਫੌਜ ਵੀ ਰੱਖ ਸਕਦੇ ਨੇ, ਉਹ ਸਾਰਾ ਕੁਝ ਕਰ ਸਕਦੇ ਨੇ। ਆਪਣੇ ਕੋਲ ਕਿਹੜਾ ਰਾਜ ਹੈ ਮਾਤਾ ਜੀ? ਜੇ ਸੰਗਤ ਲਿਆ ਕੇ ਮੱਥਾ ਟੇਕ ਦੇਵੇ ਤਾਂ ਠੀਕ ਹੈ, ਕੋਈ ਨਾ ਟੇਕੇ ਤਾਂ ਬੈਠੇ ਰਹੋ। ਆਪਣੇ ਕੋਲ ਕੋਈ ਆਮਦਨ ਨਹੀਂ ਹੈ ਮਾਤਾ ਜੀ ਇਹੋ ਜੀ ਕਿ ਆਪਾਂ ਫੌਜਾਂ ਰੱਖ ਸਕੀਏ। ਇਤਨੋ ਖਰਚ ਨਿਭਾਹੈ ਸੋਏ, ਕੋਈ ਰਾਜਾ ਹੀ ਇੰਨੀ ਫੌਜ ਦਾ ਖਰਚਾ ਕਰ ਸਕਦਾ, ਨਿਭਾ ਸਕਦਾ ਹੈ। ਆਪਣੇ ਘਰ ਸਿੱਖ ਸੰਗਤ ਆਵੇ, ਆਪਣੇ ਕੋਲ ਕੋਈ ਰਾਜ ਨਹੀਂ ਹੈ, ਆਪਣੇ ਕੋਲ ਤੇ ਗਰੀਬ ਸਿੱਖ ਮੱਥਾ ਟੇਕਣ ਆਉਂਦੇ ਨੇ। ਜਥਾ ਸ਼ਕਤ ਭੇਟਣ ਯਰ ਪਾਵੇ, ਉਹ ਆਪਣਾ ਆਪਣਾ ਦਸਵੰਧ ਲੈ ਕੇ ਆਉਂਦੇ ਨੇ, ਗਰੀਬ ਵੀ ਆਉਂਦੇ ਨੇ, ਅਮੀਰ ਵੀ ਆਉਂਦੇ ਨੇ, ਆਪਣੀ ਭੇਟਾ ਵਿਚਾਰੇ ਦਸਵਾਂ ਹਿੱਸਾ ਜਿਹੜਾ ਉਹ ਗੁਰੂ ਦਾ ਦੇਣ ਆਉਂਦੇ ਨੇ। ਕਿਸ ਤੇ ਹੁਕਮ ਨਾ ਕਰ ਕਹਿ ਲੈਣਾ, ਤੇ ਨਾਲੇ ਮਾਤਾ ਜੀ ਗੁਰੂ ਸਾਹਿਬ ਦਾ ਹੁਕਮ ਹੈ ਵੀ ਮੰਗ ਕੇ ਨਹੀਂ ਲੈਣਾ ਕਿਸੇ ਤੋਂ, ਜੇ ਖੁਸ਼ੀ ਨਾਲ ਦੇ ਦੇਵੇ ਉਹ ਲੈਣਾ, ਇਹ ਵੀ ਖਾਲਸੇ ਦੀ ਮਰਿਆਦਾ ਹੈ ਸਾਧ ਸੰਗਤ ਜੀ। ਮੰਗਣਾ ਨਹੀਂ, ਜੋ ਪਿਆਰ ਨਾਲ ਕੋਈ ਭੇਟਾ ਕਰੇ ਉਹ ਲੈਣੀ ਹੈ, ਜਿਹੜੇ ਮੰਗ ਕੇ ਲੈਂਦੇ ਆ ਉਹ ਗੁਰੂ ਦੀ ਸਿੱਖੀ ਦੀ ਮਰਿਆਦਾ ਦਾ ਉਲੰਘਣ ਕਰਦੇ। ਖਾਲਸੇ ਨੂੰ ਮੰਗਣ ਦਾ ਹੁਕਮ ਨਹੀਂ ਹੈ, ਸਤਿਗੁਰੂ ਕਿਸੇ ਤੋਂ ਮੰਗ ਕੇ ਨਹੀਂ ਲੈਂਦੇ। ਜਿਸ ਤੇ ਖਰਚ ਸੈਨ ਕੋ ਦੇਣਾ, ਆ ਮਾਤਾ ਜੀ ਕਿ ਗੁਰੂ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਵੀ ਫੌਜ ਦਾ ਖਰਚਾ ਕਿੱਥੋਂ ਪੂਰਾ ਕਰਾਂਗੇ। ਤਉ ਜ਼ਿਕਰ ਅਸ ਫਿਕਰ ਨਾ ਕੋਈ, ਫਿਰ ਵੀ ਮਾਤਾ ਜੀ ਇੰਨੀ ਗੱਲ ਦਾ ਵੀ ਕੋਈ ਫਿਕਰ ਨਹੀਂ। ਚਲੋ ਸੰਗਤਾਂ ਮਾਇਆ ਦਿੰਦੀਆਂ ਨੇ, ਅਸੀਂ ਇਕੱਠੀ ਕਰਕੇ ਲਿਆਉਂਦੇ ਹਾਂ, ਤਨਖਾਹਾਂ ਵੀ ਦਿੱਤੀਆਂ ਜਾਂਦੀਆਂ ਨੇ, ਘੋੜਿਆਂ ਦਾ ਵੀ ਖਰਚਾ ਚੱਲ ਜਾਂਦਾ ਔਖਾ ਸੌਖਾ ਹੋ ਕੇ। ਕਰਹਿ ਵਿਚਾਰ ਨਾ ਆਮਦ ਸੋਈ, ਹਾਂ ਕਹਿੰਦੇ ਵਿਚਾਰ ਨਹੀਂ ਕਰਦੇ ਬਈ ਉਹਦੀ ਆਮਦਨ ਤੋਂ ਬਿਨਾਂ ਇੰਨਾ ਵੱਡਾ ਕਾਰਜ ਕਿਵੇਂ ਚੱਲੇਗਾ। ਆਪ ਦੁੰਦਬ ਕੋ ਕਹਿ ਕਰਵਾਇਓ, ਚਲੋ ਪਿਛਲੀਆਂ ਸਾਰੀਆਂ ਗੱਲਾਂ ਛੱਡੋ, ਕੋਈ ਗੱਲ ਨਹੀਂ, ਪਰ ਜਿਹੜਾ ਹੁਣ ਛੇੜਾ ਛੇੜ ਰਹੇ ਨੇ ਨਗਾਰਾ ਬਣਵਾ ਲਿਆ ਹੈ। ਤਿਆਰ ਹੋਤ ਹੈ ਸਭ ਲਖ ਪਾਇਓ, ਪਤਾ ਲੱਗ ਰਿਹਾ ਇੱਕ ਦੋ ਦਿਨ 'ਚ ਨਗਾਰਾ ਬਣਨ ਵਾਲਾ ਹੈ। ਨਗਾਰਚੀ ਜੇ ਨਗਾਰੇ ਬਣਾਉਣ ਵਾਲੇ ਜਿਹੜੇ ਲੋਹਾਰ ਨੇ ਉਹਨਾਂ ਨੇ ਲੋਹੇ ਦਾ ਭਾਂਡਾ ਤਿਆਰ ਕਰ ਲਿਆ ਹੈ, ਉਧਰੋਂ ਉਹਦੀ ਮੜਾਈ ਸ਼ੁਰੂ ਹੋ ਚੁੱਕੀ ਹੈ। ਇੱਕ ਦੋ ਦਿਨਾਂ ਤੱਕ, 2-4 ਦਿਨਾਂ ਤੱਕ ਨਗਾਰਾ ਬਣ ਜਾਣਾ ਮਾਤਾ ਜੀ। ਇਸ ਤੇ ਹੋਏ ਉਤਪਾਦ ਵਿਸਾਲਾ, ਮਾਤਾ ਜੀ ਨਗਾਰੇ ਨਾਲ ਜਿਹੜਾ ਹੈ ਨਾ ਬੜਾ ਝਗੜਾ ਪੈਣਾ, ਨਗਾਰੇ ਨਾਲ ਲੜਾਈ ਸ਼ੁਰੂ ਹੋਣੀ ਹੈ। ਜਦੋਂ ਨਗਾਰਾ ਵੱਜੇਗਾ ਤੇ ਸਰਕਾਰ ਦੇ ਕੰਨ ਖੜੇ ਹੋ ਜਾਣਗੇ। ਚੜੇ ਬਜਾਵਨ ਕਰ ਜਿਸ ਕਾਲਾ, ਜਦੋਂ ਇਹ ਨਗਾਰਾ ਵਜਾ ਕੇ ਚੜਨਗੇ ਨਾ
उस वेले बड़ी समस्या आवेगी माता जी। भीम चंद कहलूरी राजा, सब तो नेड़े राजा भीम चंद कहलूर दा राजा साडे बैठा है, जिसके संग अनेक समाजा। उहदे कोल बड़ा राज साज है, बड़िया फौजा ने, बड़ी ताकत है। वो पहाड़ दे 22 धार राजा दा सिर कढ राजा है। देश विशाल राज को करही, वो बड़े बड़े इलाके दा राज करदा है माता जी। गिरपत गन मह नित अनुसरही, 22 धार दे राजे उहदा कहना मनदे ने, उहदे आखे लगदे ने, उहदी मदद करदे ने। तीह दमामे की धुन सुनै, जदों इन्हां दे वड्डे नगारे दी आवाज राजा भीम चंद सुनेगा, जरहै ना मन मह मत सर गुनै, उहदे कोलों इह बर्दाश्त नहीं होएगा, वो ईरखा करेगा, वो सड़ जाएगा। राजा तो मैं हाँ, तो मेरे राज गुरु नगारे बजा रहा, एक साध नगारे बजा रहा। इस गल तो राजा भीम चंद अपने कपड़े तो बाहर हो जाएगा, अग बबूला हो जाएगा। अपना देश में द्वितीय नगारा, वो सोचेगा मेरे देश में दूजा नगारा किमें बज जावे, किम बजन दे कर हंकारा। कोई भी राजा नहीं बजन देता, कोई भी सरकार अपने इलाके दूजा नगारा नहीं खड़कन देती। ये गुरु गोबिंद सिंह का नगारा जदों बजेगा तो यह नगारा बगावत का होगा। इस बागियां का नगारा समझ के कुचलन की कोशिश करेगा राजा भीम चंद। बैस नवीन गुरु की है, माता जी तुहाडे साहिबजादे दी भाव तुहाडे पुत्र गुरु गोबिंद सिंह जी महाराज की उम्र अजे छोटी है। हटै नहीं और मैं हट कहै, सतगुरु जी अजे उम्र के छोटे हैं, जिद करते हैं, हठ करते हैं, अजे हटते नहीं, असीं तां रोकते हैं, तुसीं रोको माता जी। जानते जानी पर खुटाई, इस करके माता जी आने वाला समा माड़ा, आने वाले समय जंग युद्ध होणगे, लड़ाइयां होणगियां, कोई ना कोई बड़े उत्पात छिड़न का खतरा सानू नजर आ रहा है। सैल पतन सो मचैल राई, जे नगारा बजाता गुरु जी ने ते पहाड़ी राजा नाल जंग मच गया समझो। इसमें अनेक उपाद उठे हैं, उदे नाल बड़े झगड़े होंगे, बड़े उत्पात होंगे माता जी। वास करन पी संसै पे हैं, सानू ते खतरा है भी इत्थे आनंदपुर सानू कोई रहन भी देवेगा। जदों असीं इत्थे नगारा बजावांगे ते फिर सानू राजियां ने इत्थे टिकन थोड़ा देना, सानू भजा देणगे इत्थों आनंदपुर, सानू छड़ना पएगा। अपने पुत्र अबै समझावो, माता जी तुसी अपने पुत्र नू गुरु गोबिंद सिंह जी नू समझा लो। दुंदब बाजै नहीं हटावो, दुंदब बाजै नहीं हटावो, कहिंदे नगारा ना बजे। इस करके माता जी रोक दियो, उन्होंने बरज दियो भी नगारा ना बनाओ। बड़े गुरु खष्टम रनकीन, बड़े महाराज सतगुरु छेवें पातशाह गुरु गोबिंद सिंह साहब, गुरु हरगोबिंद साहब जी उन्होंने जंग किए सन। वास सुदासर को तज दीन, ते उहदे करके अमृतसर छड़ना पिया सीगा। पहला जंग होया, 7000 तुरक मारे सतगुरु छेवें पातशाह जी ने, पर आप श्री अमृतसर तो चल के अपनी बेटी का विआह करन लई चबाल पिंड जाना पिया सी। अपना पिंड, अपनी नगरी, गुरु की नगरी श्री अमृतसर छड़ना पिया सी। संकट पहे अनेक प्रकारी, गुरु हरगोबिंद साहब की सारी जिंदगी जंगा युद्धां विच, कला कलेशां विच, संकटां विच ही लंघी है। कदी ग्वालियर की जेल विच जाना पिया, ते कदी जंगा युद्धां विच। सारी उम्र छेवें पातशाह ने सुख नाल बह के नहीं वेख्या। सुने पिखे तुमने बहु बारी, माता जी तुसी भी देखिया है, सुनिया है, क्योंकि जदों महाराज करतारपुर का जंग होया ना, उदों गुरु तेग बहादुर साहब जी महाराज की उम्र सात सिंह जी 13 साल की सी, ते माता गुजरी जी की 9 साल की सी। ते वो जंग च माता गुजरी भी उस वेले उत्थे ही सी जदों जंग होया सी। इस करके वो बसंत कह रहे, माता जी तुसी वेख्या छोटी उम्र में छेवें पातशाह दे जंग लड़े सन, देश काल की ज्ञातावान। तुसी माता जी सर्व कला समर्थ हो, तुहानू देश दा भी पता है, समय दा भी पता है, जो दुनिया दा हालात चल रहा, राजनीतिक जो हालात चल रहे ने देश दे, तो समा जिहड़ा चल रहा उहदा तुहानू सब ज्ञान है। वरजो सतगुर मृदुल बखान, तुसी माता जी अपने पुत्र श्री गुरु गोबिंद सिंह साहिब सतगुरु जी नूं वरजो कि नगारा ना वजाण। अपर बिलास करै मन भाए, होर कर लिया करन शिकार खेडना, जां थोड़े बाले हथियार रखने ने शौक नूं रख लैण, पर इन्ने ज़्यादा हथियार भी ना रखण भी सरकार उन्हां नूं बागी समझण लग पवे। परां बिखेरा देहो हटाए, ते नगारे नाल तां झगड़ा पैणा ही पैणा, जदों नगारा वज्जिया
ਉਦੋਂ ਬਖੇੜਾ ਪਵੇਗਾ। ਇਸ ਕਰਕੇ ਹਟਾ ਦਿਓ ਮਾਤਾ ਜੀ। ਸੁੱਖ ਸੋ ਬਸ ਹੋ ਆਪਣੇ ਪੁਰ ਮੈਂ, ਸੁੱਖ ਨਾਲ ਆਪਣੇ ਨਗਰ ਦੇ ਵਿੱਚ ਵਸੀਏ। ਨੀਕੀ ਕਰੋ ਵਿਚਾਰਨ ਔਰ ਮੈਂ, ਔਰ ਭਲੀ ਪ੍ਰਕਾਰ ਆਪਣੇ ਮਨ ਵਿੱਚ ਵਿਚਾਰੀਏ। ਸੁਣਤ ਮਸੰਦਨ ਕੀ ਅਸ ਬਾਣੀ, ਮਸੰਦਾਂ ਦੀ ਐਸੀ ਬਾਣੀ ਸੁਣ ਕੇ। ਸ੍ਰੀ ਗੁਜਰੀ ਚਿਤ ਚਿੰਤਾ ਠਾਨੀ, ਮਾਤਾ ਜੀ ਵੀ ਚਿੰਤਾ 'ਚ ਪੈ ਗਏ। ਮਾਂ ਦਾ ਦਿਲ ਜਿਹਾ ਹੁੰਦਾ, ਮਾਂ ਆਪਣੇ ਪੁੱਤਰ ਨੂੰ ਕਿਸੇ ਮੁਸੀਬਤ 'ਚ ਪੈਂਦਾ ਵੇਖ ਨਹੀਂ ਸਕਦੀ, ਤੇ ਮਾਤਾ ਜੀ ਮਸੰਦਾਂ ਦੀਆਂ ਗੱਲਾਂ 'ਚ ਆ ਗਏ ਤੇ ਮਨ ਵਿੱਚ ਚਿੰਤਾ ਕਰਨ ਲੱਗੇ। ਆਛੀ ਕਰੈ ਨਾ ਬਣੈ ਦਮਾਮਾ, ਕਹਿਣ ਲੱਗੀ ਮਨ ਸੋਚਦੀ ਹੈ ਚੰਗਾ ਹੋਵੇ ਜੇ ਨਗਾਰਾ ਨਾ ਬਣੇ, ਨਗਾਰਾ ਨਾ ਵਜਾਉਣ ਗੁਰੂ ਸਾਹਿਬ ਤਾਂ ਠੀਕ ਹੋਵੇਗਾ। ਵਧੈ ਬਿਖੇਰਾ ਸੰਕਟ ਧਾਮਾ, ਕਿਉਂਕਿ ਨਗਾਰਾ ਵਜਾਉਣਾ ਤਾਂ ਲੜਾਈ ਦਾ ਘਰ ਹੈ, ਸੰਕਟ ਦਾ ਧਾਮ ਹੈ, ਇਹਦੇ ਨਾਲ ਤਾਂ ਬਖੇੜਾ ਵਧੇਗਾ। ਮੌਨ ਠਾਨ ਕਰਕੇ ਤਕ ਸਮੈਂ, ਕੁਝ ਸਮਾਂ ਮਾਤਾ ਜੀ ਚੁੱਪ ਕਰਕੇ ਸੋਚਦੀ ਰਹੀ। ਭਨਿਓ ਮਸੰਦਨ ਸੋ ਗਾ ਮਨ ਗਮੈ, ਫਿਰ ਮਾਤਾ ਇਸ ਤਰ੍ਹਾਂ ਚਿੰਤਾ 'ਚ ਪੈ ਕੇ ਬੋਲੀ। ਵਰਜੋ ਮੈਂ ਸੁਤ ਨਿਕਟ ਹਕਾਰੋ, ਠੀਕ ਹੈ ਭਾਈ ਮੈਂ ਮਾਤਾ ਹਾਂ ਮਾਂ ਆ, ਮੈਂ ਬੁਲਾਵਾਂਗੀ ਸਮਝਾਵਾਂਗੀ ਰੋਕਾਂਗੀ ਨਾ ਇਹ ਨਗਾਰਾ ਵਜਾਣ। ਕਸ਼ਟਮ ਗੁਰੂ ਪ੍ਰਸੰਗ ਉਚਾਰੋ, ਤੇ ਛੇਵੇਂ ਪਾਤਸ਼ਾਹ ਦੀ ਕਥਾ ਵੀ ਸੁਣਾਵਾਂਗੀ ਵੀ ਤੁਹਾਡੇ ਦਾਦਾ ਜੀ ਨੇ ਨਗਾਰਾ ਵਜਾਇਆ ਸੀ ਤੇ ਸ਼ਾਹਜਹਾਨ ਬਾਦਸ਼ਾਹ ਨਾਲ ਜੰਗ ਹੋ ਗਿਆ ਸੀ। ਜੇ ਤੱਕ ਸਮੀਪੀ ਬੈਠਣ ਹਾਰੇ, ਜਿੰਨੇ ਕੋਲ ਬਹਿਣ ਵਾਲੇ ਨੇ ਗੁਰੂ ਜੀ ਦੇ, ਸਮਝਦੇ ਹੋ ਸਮਝਾਏ ਵਿਚਾਰੇ, ਉਹਨਾਂ ਨੂੰ ਵੀ ਸਮਝਾਵਾਂਗੀ। ਗੁਰੂ ਗੋਬਿੰਦ ਸਿੰਘ ਦੇ ਜਿਹੜੇ ਆਲੇ ਦੁਆਲੇ ਰਹਿੰਦੇ ਨੇ, ਸੰਗੋ ਸ਼ਾਹ, ਜੀਤ ਮੱਲ, ਮਾਰੀ ਚੰਦ, ਗੰਗਾ ਰਾਮ, ਗੁਲਾਬ ਰਾਏ, ਗੁਰੂ ਦੀ ਭੂਆ ਦੇ ਪੁੱਤਰ ਪੰਜ ਭਰਾ, ਇਸੇ ਤਰ੍ਹਾਂ ਦੀਵਾਨ ਆਨੰਦ ਚੰਦ ਬੜਾ ਸੂਰਮਾ, ਪੰਡਿਤ ਦਇਆ ਰਾਮ ਬੜਾ ਸੂਰਮਾ, ਇਹ ਜਿਹੜੇ ਨੌਜਵਾਨ ਨੇ ਨਾ ਇਹਨਾਂ ਨੂੰ ਸਮਝਾਵਾਂਗੀ। ਗਾਣੇ ਉਤਸ਼ਾਹ ਦੇਣ ਕੀ ਗਾਥਾ, ਕਿਉਂਕਿ ਇਹ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜ਼ਿਆਦਾ ਉਤਸ਼ਾਹ ਦੇਣ ਵਾਲੀਆਂ ਇਹੋ ਜਿਹੀਆਂ ਗੱਲਾਂ ਸੁਣਾਉਂਦੇ ਨੇ, ਅਤੇ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀਆਂ ਗੱਲਾਂ ਸੁਣਦੇ ਨੇ ਅਤੇ ਉਹ ਇਹਨਾਂ ਦੀਆਂ ਸੁਣਦੇ ਨੇ, ਅਤੇ ਸਾਰੇ ਨੌਜਵਾਨ ਕੋਈ ਪਲੈਨਿੰਗ ਕਰ ਰਹੇ ਨੇ ਕਿ ਜਿਹਦੇ ਨਾਲ ਨਗਾਰਾ ਵਜਾਉਣਾ ਹੀ ਵਜਾਉਣਾ ਹੈ। ਹਾਂਜੀ, ਕਰੋ ਨਾ ਸਾਹਿਬ ਜ਼ਿਆਦਾ ਸਾਥਾ, ਅਤੇ ਮੈਂ ਕਹਿ ਦਿਆਂਗੀ ਦੀਵਾਨ ਆਨੰਦ ਚੰਦ ਨੂੰ, ਮੈਂ ਕਹਿ ਦਿਆਂਗੀ ਸੰਗੋ ਸ਼ਾਹ ਨੂੰ, ਮੈਂ ਕਹਿ ਦਿਆਂਗੀ ਜੀਤ ਮੱਲ ਨੂੰ, ਮੈਂ ਦਇਆ ਰਾਮ ਨੂੰ, ਬਈ ਗੁਰੂ ਸਾਹਿਬ ਦੇ ਨਾਲ ਜੰਗ ਜੋਧ ਦੀ ਗੱਲ ਨਾ ਛੇੜਿਆ ਕਰੋ, ਇਹਨਾਂ ਦੇ ਸਾਹਮਣੇ ਇਹੋ ਜਿਹੀ ਕਥਾ ਹੀ ਨਾ ਕਰਿਆ ਕਰੋ। ਨਿਜ ਭਰਾਤਾ ਕੋ ਅਵੈ ਹਕਾਰੋ, ਮੈਂ ਆਪਣੇ ਭਰਾ ਕਿਰਪਾਲ ਚੰਦ ਨੂੰ ਬੁਲਾਵਾਂਗੀ, ਕਿਰਪਾਲ ਨੂੰ ਕਵਾਂਗੀ ਵੀ ਆਪਣੇ ਭਾਣਜੇ ਨੂੰ ਸਮਝਾ ਲੈ, ਇਹਨ ਬਾਤਨ ਤੇ ਕਹਿ ਹਟਕਾਰੋ। ਕਿਰਪਾਲ ਚੰਦ ਵੀ ਉਹਨਾਂ ਦੇ ਨਾਲ ਹੀ ਤੁਰਦਾ ਹੈ ਅਤੇ ਮੈਂ ਉਹਨੂੰ ਵੀ ਰੋਕਾਂਗੀ ਵੀ ਇਹ ਗੱਲਾਂ ਠੀਕ ਨਹੀਂ, ਇਹ ਸਰਕਾਰ ਦੇ ਖਿਲਾਫ ਜਿਹੜੀਆਂ ਬਗਾਵਤੀ ਸੁਰਾਂ ਲਾਪਾਂਗੇ ਤਾਂ ਬੜਾ ਖਤਰਨਾਕ ਸਮਾਂ ਬਣੇਗਾ। ਗੁਰੂ ਭਾਣਜੇ ਤਿੰਨ ਸਮਝਾਵੋ, ਮੈਂ ਗੁਰੂ ਸਾਹਿਬ ਦੇ ਭਾਣਜਿਆਂ ਨੂੰ ਵੀ ਸਮਝਾਵਾਂਗੀ। ਮਾਮੀ ਲੱਗਦੀ ਹੈ ਨਾ ਮਾਤਾ ਗੁਜਰੀ ਸੰਗੋ ਸ਼ਾਹ ਦੀ, ਸੰਗੋ ਸ਼ਾਹ ਭਾਣਜਾ ਨਨਾਣ ਦਾ ਪੁੱਤਰ ਹੈ ਨਾ, ਕਹਿੰਦੀ ਮੈਂ ਗੁਰੂ ਦੇ ਭਾਣਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਭਾਣਜਿਆਂ ਨੂੰ ਵੀ ਸਮਝਾਵਾਂਗੀ ਸੰਗੋ ਸ਼ਾਹ ਹੋਰਾਂ ਨੂੰ। ਨਹੀਂ ਜੰਗ ਕੇ ਜ਼ਿਕਰ ਚਲਾਵੋ, ਉਹਨਾਂ ਨੂੰ ਕਵਾਂਗੀ ਵੀ ਪੁੱਤਰ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਕੋਲ ਜੰਗ ਦੀਆਂ ਗੱਲਾਂ ਨਾ ਕਰਿਆ ਕਰੋ। ਚਾਹੋ ਸ਼ਿਕਾਰ ਨਾ ਦੂਰ ਸਿਧਾਵੋ, ਇਹ ਵੀ ਕਹਿ ਦਿਆਂਗੀ ਜੇ ਸ਼ਿਕਾਰ ਖੇਡਣ ਜਾਣਾ ਵੀ ਹੈ ਤਾਂ ਨੇੜੇ ਨੇੜੇ ਖੇਡ ਆਇਆ ਕਰੋ, ਦੂਰ ਨਾ ਜਾਇਆ ਕਰੋ ਸ਼ਿਕਾਰ ਖੇਡਣ, ਰਾਜਿਆਂ ਦੀ ਜੂਹ ਦੇ ਵਿੱਚ ਨਾ ਜਾਇਆ ਕਰੋ। ਚਿਤ ਪਰਚਾਏ ਸਦਨ ਕੋ ਲਿਆਵੋ, ਜੇ ਸ਼ਿਕਾਰ ਖੇਡਣਾ ਹੀ ਹੈ ਥੋੜ੍ਹਾ ਬਾਲਾ ਘਣਾ ਖੇਡ ਕੇ ਅਤੇ ਸੂਰ ਜਾਂ ਕੋਈ ਜਾਨਵਰ ਮਾਰ ਕੇ ਆਪਣਾ ਤੁਸੀਂ ਲੈ ਆਇਆ ਕਰੋ, ਪਰ ਇੱਦਾਂ ਦੂਰ ਦੁਸ਼ਮਣ ਦੇ ਇਲਾਕੇ 'ਚ ਸ਼ਿਕਾਰ ਖੇਡਣਾ, ਨਗਾਰੇ ਵਜਾਉਣੇ, ਉਹਨਾਂ ਨੂੰ ਚੈਲੇਂਜ ਕਰਨਾ ਵੀ ਅਸੀਂ ਆਏ ਹੋਏ ਹਾਂ, ਇੱਦਾਂ ਦਾ ਕੰਮ ਨਾ ਕਰੋ। ਜਿਉਂ ਕਿਉਂ ਕਰ ਵਰਜੋ ਇਹ ਬਾਤੀ, ਜਿਵੇਂ ਕਿਵੇਂ ਮੈਂ ਇਹਨਾਂ ਗੱਲਾਂ ਤੋਂ ਰੋਕਣ ਲਈ ਕਹਾਂਗੀ ਕਿਰਪਾਲ ਚੰਦ ਨੂੰ। ਨਾਹਕ ਬਣੋ ਕਹਾਂ ਉਤਪਾਤੀ, ਆਖਾਂਗੀ ਵੀ ਕਿਉਂ ਬਿਨਾਂ ਮਤਲਬ ਦੀ ਲੜਾਈ ਨਿਛੇੜਦੇ ਹੋ, ਅੱਗੇ ਛੇਵੇਂ ਪਾਤਸ਼ਾਹ ਦੇ ਸਮੇਂ ਕਿੰਨੀਆਂ ਲੜਾਈਆਂ ਹੋਈਆਂ, ਕੋਈ ਫਾਇਦਾ ਹੋਇਆ, ਕਿੰਨੇ ਕਿੰਨੇ ਸੂਰਮੇ ਮਾਰੇ ਗਏ, ਜੋਧੇ ਮਾਰੇ ਗਏ, ਅਤੇ ਦਸਵੇਂ ਪਾਤਸ਼ਾਹ ਜੀ ਤੁਸੀਂ ਵੀ ਨਾ ਇਹ ਕੰਮ ਕਰੋ। ਭੱਟ ਰੱਖੇ ਤੋ ਰੱਖੋ ਤੈਸੇ, ਜੇ ਫੌਜ ਰੱਖੀ ਹੈ ਤਾਂ ਉਦਾਂ ਰੱਖੋ। ਖਰਚ ਹੈ ਖਰਚਣ ਕਰੈ ਆਏ ਧਨ ਜੈਸੇ, ਕਹਿੰਦੇ ਜਿੰਨਾ ਖਰਚਾ ਚੱਲਦਾ ਜਿੰਨਾ ਕੁ ਉਹਨਾਂ ਨੂੰ ਦੇ ਸਕਦੇ ਆ ਓਨੇ ਕੁ ਬੰਦੇ ਰੱਖ ਲਓ ਫੌਜ ਵਿੱਚ। ਨਾ ਰਾਜਨ ਸੋ ਪਰੈ ਵਿਗਾਰਾ, ਥੋੜੇ ਬੰਦੇ ਰੱਖੇ ਹੋਣਗੇ ਫੌਜ ਦੇ, ਰਾਜਾ ਨਾਲ ਆਪਣਾ ਵਿਗਾੜ ਨਹੀਂ ਪਏਗਾ, ਰਾਜਾ ਨਾਲ ਦੁਸ਼ਮਣੀ ਨਹੀਂ ਪਏਗੀ। ਮਾਲਕ ਦੇਸ਼ਨ ਕੇ ਦਲ ਪਹਾਰਾ, ਕਿਉਂਕਿ ਉਹਨਾਂ ਕੋਲ ਫੌਜ ਬਹੁਤ ਜ਼ਿਆਦਾ ਹੈ, ਉਹ ਮੁਲਕਾਂ ਦੇ ਮਾਲਕ ਹਨ, ਰਾਜੇ ਹਨ, ਉਹਨਾਂ ਦੀ ਆਪਾਂ ਕੀ ਰੀਸ ਕਰ ਸਕਦੇ ਹਾਂ ਫਕੀਰ ਲੋਕ। ਸੁਣਤ ਮਾਤ ਤੇ ਪਨੈ ਮਸੰਦ, ਜਦੋਂ ਮਾਤਾ ਗੁਜਰੀ ਜੀ ਨੇ ਮਸੰਦਾਂ ਨੂੰ ਆਖਿਆ ਮੈਂ ਇੱਦਾਂ ਆਖਾਂਗੀ ਸਮਝ
ਸਮਝਾਵਾਂਗੀ। ਆਪਣੇ ਭਰਾ ਕਿਰਪਾਲ ਚੰਦ ਨੂੰ ਵੀ ਕਹਾਂਗੀ, ਦੀਵਾਨ ਆਨੰਦ ਚੰਦ ਨੂੰ ਵੀ ਕਹਾਂਗੀ, ਸੰਗੋ ਸ਼ਾਹ ਅਜੀਤ ਮੱਲ ਵਰਗੇ ਨੌਜਵਾਨਾਂ ਨੂੰ ਵੀ ਕਹਾਂਗੀ। ਤਾਂ ਮਾਤਾ ਦੀ ਗੱਲ ਸੁਣ ਕੇ ਮਸੰਦ ਹਾਂ ਮਾਤਾ ਜੀ, ਬਸ ਇਸੇ ਤਰ੍ਹਾਂ ਹੀ ਸਮਝਾਇਆ ਜੇ, ਅਤੇ ਇਹ ਗੱਲ ਬਹੁਤ ਜ਼ਰੂਰੀ ਹੈ, ਇਹ ਤੁਸੀਂ ਹੁਣ ਨਹੀਂ ਦੇਣੀ, ਨਗਾਰਾ ਨਹੀਂ ਬਣਨ ਦੇਣਾ ਮਾਤਾ ਜੀ, ਖਿਆਲ ਰੱਖਿਆ ਜੇ। ਪੂਜ ਸਕਲ ਜਗ ਕੇਰੇ, ਮਾਤਾ ਜੀ ਆਪਾਂ ਗੁਰੂ ਲੋਕ ਹਾਂ, ਸਾਰੀ ਦੁਨੀਆ ਸਾਡੀ ਪੂਜਾ ਕਰਦੀ, ਸਾਨੂੰ ਮੱਥੇ ਟੇਕਦੀ ਹੈ, ਸਮਤਾ ਦ੍ਰਿਸ਼ਟ ਸਭਨ ਪਰ ਹੇਰੇ। ਇਸ ਕਿਹਾ ਜੇ ਮਾਤਾ ਜੀ ਵੀ ਆਪਾਂ ਗੁਰੂਆਂ ਨੂੰ ਕੀ ਲੋੜ ਹੈ ਕਿਸੇ ਨਾਲ ਵੈਰ ਕਰਨ ਦੀ, ਆਪਣੀ ਦ੍ਰਿਸ਼ਟੀ ਬਰਾਬਰ ਹੋਣੀ ਚਾਹੀਦੀ ਹੈ, ਸਾਰਿਆਂ ਨੂੰ ਇੱਕੋ ਜਿਹਾ ਸਮਝੀਏ। ਚਹੋਂ ਦੇਸ਼ੇ ਆਪਣੇ ਸੇਵਕ ਜਾਨੋ, ਸਾਰੇ ਪਾਸੇ ਆਪਣੇ ਸੇਵਕ ਰਹਿੰਦੇ ਨੇ, ਭੀਮ ਚੰਦ ਵੀ ਆਪਣਾ ਹੀ ਸੇਵਕ ਹੈ, ਆਪਾਂ ਕੀ ਲੈਣਾ ਉਹਦੇ ਨਾਲ ਵੈਰ ਪਾ ਕੇ। ਮੈਂ ਵਿਰੋਧ ਕਿਸੋ ਪਹਿਚਾਨੋ, ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਵੈਰ ਹੀ ਨਹੀਂ, ਗੁਰੂਆਂ ਦਾ ਕਿਹਦੇ ਨਾਲ ਵੈਰ ਹੁੰਦਾ। ਸੋ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਝਾਓ ਵੀ ਹਥਿਆਰ ਰੱਖਣ ਦੀ ਆਪਾਂ ਨੂੰ ਕੀ ਲੋੜ ਹੈ, ਨਗਾਰੇ ਵਜਾਉਣ ਦੀ ਆਪਾਂ ਨੂੰ ਕੀ ਲੋੜ ਹੈ, ਫੌਜਾਂ ਰੱਖਣ ਦੀ ਆਪਾਂ ਨੂੰ ਕੀ ਲੋੜ ਹੈ। ਭੱਟ ਰੱਖ ਬੇ ਸਹਿਤ ਨਗਾਰੇ, ਨਗਾਰਿਆਂ ਸਮੇਤ ਫੌਜ ਰੱਖਣੀ ਇਹ ਰਾਜਿਆਂ ਦਾ ਹੀ ਕੰਮ ਹੈ, ਰਾਜੇ ਫੌਜਾਂ ਰੱਖਦੇ ਨੇ, ਰਾਜੇ ਨਗਾਰੇ ਵਜਾਉਂਦੇ ਨੇ, ਇਹ ਰਾਜਨ ਕੇ ਕਾਜ ਉਦਾਰੇ, ਇਹ ਰਾਜਿਆਂ ਦਾ ਕੰਮ ਹੈ ਕਿ ਉਹ ਫੌਜਾਂ ਰੱਖਣ, ਨਗਾਰੇ ਵਜਾਉਣ। ਮਾਰਨ ਮਰਨ ਕਸ਼ਟ ਬੜ ਪਾਵਨ, ਮਾਰਨਾ ਵੀ ਪੈਂਦਾ ਮਰਨਾ ਵੀ ਪੈਂਦਾ, ਜੰਗ ਯੁੱਧ ਹੁੰਦੇ ਨੇ, ਰਾਜਿਆਂ ਨੂੰ ਰੋਜ਼ ਬਖੇੜੇ ਪਏ ਰਹਿੰਦੇ ਆ, ਕਤਲ ਵੀ ਹੁੰਦੇ ਨੇ, ਖੂਨ ਖਰਾਬਾ ਹੁੰਦਾ, ਅਤੇ ਜੰਗ ਵਿੱਚ ਪਤਾ ਨਹੀਂ ਕਿੰਨੀ ਦੁਨੀਆ ਮਰਦੀ ਹੈ, ਇਹ ਜੰਗ ਦਾ ਨਾਂ ਹੀ ਮਾੜਾ ਹੈ ਮਾਤਾ ਜੀ। ਇੱਦਾਂ ਸਮਝਾਓ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਆਹ ਜਿਹੜਾ ਸ਼ਸਤਰਾਂ ਵਾਲਾ ਹਥਿਆਰਾਂ ਵਾਲਾ ਕੰਮ ਹੈ ਇਹ ਨਾ ਕਰਨ, ਉਚਿਤ ਨਾ ਏਵ ਕਮਾਵਨ। ਤੁਹਾਨੂੰ ਗੁਰੂ ਲੋਕਾਂ ਨੂੰ ਕੀ ਲੋੜ ਹੈ ਹਥਿਆਰ ਰੱਖਣ ਦੀ, ਘੋੜੇ ਰੱਖਣ ਦੀ, ਫੌਜਾਂ ਰੱਖਣ ਦੀ, ਨਗਾਰੇ ਰੱਖਣ ਦੀ, ਭੱਖ ਹੋ ਜੇ ਮਨ ਹੈ। ਇਸ ਤਰ੍ਹਾਂ ਮਾਤਾ ਜੀ ਤੁਸੀਂ ਆਖੋ ਜੇ ਮਨ ਜਾਣ ਗੁਰੂ ਜੀ ਤੇ ਆਪਣਾ ਬਚਾਅ ਹੋ ਜਾਏਗਾ। ਸਭਨ ਬਰਜ ਹੋਵੇ ਕੋਈ ਨਾ ਬਖਾਨਾ ਹੈ, ਹਾਂ ਸਾਰਿਆਂ ਨੂੰ ਰੋਕ ਦੇਣਗੇ, ਫਿਰ ਕੋਈ ਇੱਦਾਂ ਦੀ ਗੱਲ ਨਹੀਂ ਕਰੇਗਾ। ਆਹ ਜਿਹੜਾ ਛੇੜਾ ਛੇੜਨ ਲੱਗੇ ਆ ਨਾ ਗੁਰੂ ਸਾਹਿਬ ਨਗਾਰੇ ਵਾਲਾ, ਇਹ ਹੁਣੇ ਬੰਦ ਹੋ ਗਿਆ ਤੇ ਹੋ ਗਿਆ, ਤੇ ਜੇ ਇੱਕ ਵਾਰੀ ਵੱਜ ਗਿਆ ਨਗਾਰਾ ਮਾਤਾ ਜੀ, ਫੇਰ ਤਾਂ ਸਮਝੋ ਲੜਾਈ ਸ਼ੁਰੂ ਹੀ ਹੈ। ਅਸ ਮਸਲਤ ਕਰ ਮਾਤ ਸਿਖਾਈ, ਇਹ ਤਾਂ ਮਸੰਦਾਂ ਨੇ ਮਾਤਾ ਜੀ ਨੂੰ ਸਿਖਾਤਾ, ਪੱਕਿਆਂ ਕਰਤਾ, ਮਾਤਾ ਦੇ ਕੰਨ ਭਰ ਦਿੱਤੇ, ਮਸਤਕ ਟੇਕ ਉੱਠੇ ਸਮਦਾਈ, ਸਾਰੇ ਮਸੰਦ ਮਾਤਾ ਜੀ ਨੂੰ ਮੱਥਾ ਟੇਕ ਕੇ ਉੱਠ ਗਏ। ਜੋ ਜਿਸ ਮਿਲੈ ਸਮੀਪੀ ਗੁਰ ਕੋ, ਕਹਿੰਦੇ ਗੁਰੂ ਦਾ ਸਮੀਪੀ ਸਿੱਖ ਜਿਹੜੇ ਵੀ ਕੋਈ ਮਸੰਦ ਨੂੰ ਮਿਲੇ, ਕਿਸੇ ਮਸੰਦ ਨੂੰ ਭਾਈ ਆਨੰਦ ਚੰਦ ਮਿਲ ਜਾਂਦਾ ਜਾਂ ਦਇਆ ਰਾਮ ਮਿਲ ਜਾਂਦਾ, ਕਿਸੇ ਮਸੰਦ ਨੂੰ ਸੰਗੋ ਸ਼ਾਹ ਮਿਲ ਜਾਂਦਾ, ਉਹ ਆਪਣੀਆਂ ਗੱਲਾਂ ਸਿਖਾਉਂਦੇ, ਤੁਹਾਡੀ ਗੁਰੂ ਜੀ ਦੇ ਨਾਲ ਨੇੜਤਾ ਬੜੀ ਹੈ, ਉਹਨਾਂ ਨੂੰ ਆਖੋ ਨਗਾਰਾ ਨਾ ਵਜਾਉਣ, ਨਗਾਰੇ ਦਾ ਬੜਾ ਨੁਕਸਾਨ ਹੋਣਾ, ਨਗਾਰੇ ਨਾਲ ਲੜਾਈ ਹੋਣੀ ਹੈ। ਇੱਦਾਂ ਦੀਆਂ ਗੱਲਾਂ ਕੱਚੀਆਂ ਪਿੱਲੀਆਂ ਢਿੱਲੀਆਂ ਮੱਠੀਆਂ ਮਸੰਦ ਕਰਦੇ ਨੇ। ਨਿਜ ਭਰਾਤਾ ਗੁਜਰੀ ਬੁਲਵਾਇਓ, ਮਾਤਾ ਗੁਜਰੀ ਜੀ ਨੇ ਆਪਣੇ ਭਰਾ ਮਾਮਾ ਕਿਰਪਾਲ ਚੰਦ ਨੂੰ ਬੁਲਾਇਆ, ਕਰੋ ਹਟਾਵਨ ਸਭ ਸਮਝਾਇਓ, ਤੇ ਕੋਲ ਬਿਠਾ ਕੇ ਕਿਰਪਾਲ ਚੰਦ ਨੂੰ ਸਮਝਾਉਣ ਲੱਗੀ, ਭਰਾ ਜੀ ਤੁਸੀਂ ਜਾ ਕੇ ਸਮਝਾਓ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਨਗਾਰਾ ਨਾ ਬਣਾਉਣ। ਤੁਸਾਂ ਸੰਗਤ ਨੇ ਭਾਖ ਸੁਣਾਈ, ਤੇ ਮਾਤਾ ਜੀ ਨੇ ਅਸਾ ਸੰਗਤ ਜੀ ਜਦੋਂ ਇਹ ਗੱਲ ਕਹੀ ਨਾ, ਤੇ ਅੱਗੋਂ ਮਾਮਾ ਕਿਰਪਾਲ ਚੰਦ ਆਪਣੀ ਭੈਣ ਗੁਜਰੀ ਨੂੰ ਕਹਿਣ ਲੱਗਾ, ਹਟਾ ਗੁਰੂ ਕੋ ਸਕਾ ਹਟਾਈ, ਕਹਿਣ ਲੱਗੇ ਮਾਤਾ ਜੀ ਭੈਣ ਜੀ ਗੁਰੂ ਸਾਹਿਬ ਜੇ ਕੋਈ ਇਰਾਦਾ ਕਰ ਲੈਣ ਨਾ, ਜੋ ਉਹਨਾਂ ਦੇ ਮਨ 'ਚ ਆ ਜਾਵੇ, ਜੋ ਸੋਚ ਲੈਣ ਉਹ ਕਰਕੇ ਹਟਦੇ ਨੇ, ਉਹਨਾਂ ਨੂੰ ਕੌਣ ਰੋਕ ਸਕਦਾ, ਮੇਰੀ ਕੀ ਮਜਾਲ ਹੈ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਆਹ ਕੰਮ ਨਾ ਕਰੋ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਗੱਲ ਜਦੋਂ ਅਸੀਂ ਸੁਣਦੇ ਹਾਂ ਸਾਰੇ ਸਨਮਾਨਤ ਬੋਲਦੇ ਮਤਬੈ, ਅਸੀਂ ਉਸੇ ਤਰ੍ਹਾਂ ਉਹਨਾਂ ਦੀ ਹਾਂ 'ਚ ਹਾਂ ਮਿਲਾਉਣੀ ਹੁੰਦੀ ਹੈ, ਅਸੀਂ ਉਹਨਾਂ ਦੇ ਬਚਨ ਦਾ ਸਨਮਾਨ ਕਰਦੇ ਹਾਂ। ਗੁਰੂ ਜੋ ਹਨ, ਗੁਰੂ ਦੀ ਗੱਲ ਨੂੰ ਕੱਟਣਾ, ਗੁਰੂ ਦੀ ਗੱਲ ਨੂੰ ਕ੍ਰਿਟੀਸਾਈਜ਼ ਕਰਨਾ, ਗੁਰੂ ਦੀ ਗੱਲ ਦੀ ਆਲੋਚਨਾ ਕਰਨੀ, ਉਹ ਸਾਨੂੰ ਆਉਂਦੀ ਨਹੀਂ ਹੈ। ਗੁਰੂ ਦਾ ਤਾਂ ਸਿੱਖ ਹੈ ਬਸ ਜੋ ਗੁਰ ਕੇ ਭਾਣੇ ਵਿੱਚ ਆਵੇ, ਬਸ ਸੱਤ ਬਚਨ ਹੀ ਕਹਿਣਾ, ਜੋ ਗੁਰ ਕਹੇ ਸੋਈ ਭਲ ਮੰਨੋ, ਹਰ ਹਰ ਕਥਾ ਨਿਰਾਲੀ। ਗੁਰੂ ਨੂੰ ਮਤ ਥੋੜ੍ਹਾ ਦੇਣੀ ਹੈ, ਗੁਰੂ ਨੂੰ ਸਿੱਖਿਆ ਥੋੜ੍ਹਾ ਦੇਣੀ ਹੈ, ਗੁਰੂ ਤੋਂ ਤਾਂ ਸਿੱਖ ਸਿੱਖਦੇ ਹਨ, ਸਿੱਖ ਗੁਰੂ ਨੂੰ ਸਿਖਾਉਂਦੇ ਨਹੀਂ ਹਨ। ਸਭ ਕੋ ਸਿੱਖ ਦੇਤ ਹੈ ਸੋਈ, ਸਾਰਿਆਂ ਨੂੰ ਸਿੱਖਿਆ ਦੇਣ ਵਾਲੇ ਉਹ ਨੇ, ਉਹ ਗੁਰੂ ਨੇ।
ਜੋ ਸਿੱਖਿਆ ਦੇਣਗੇ ਅਸੀਂ ਉਹੀ ਲੈਣੀ ਹੈ। ਕਹਿ ਨਾ ਸਕੈ ਟਿਗ ਵਿਪਰੈ ਕੋਈ। ਸਤਿਗੁਰੂ ਕਲਗੀਧਰ ਜੀ ਦੇ ਸਾਹਮਣੇ ਕੋਈ ਉਹਨਾਂ ਦੇ ਉਲਟ ਨਹੀਂ ਕਹਿ ਸਕਦਾ, ਉਹਨਾਂ ਦੇ ਵਿਚਾਰ ਤੋਂ ਉਲਟ ਨਹੀਂ ਕੋਈ ਬੋਲ ਸਕਦਾ। ਜੇ ਕਰ ਤੁਮ ਤੇ ਬਰਜਿਓ ਜਾਏ। ਹੇ ਮਾਤਾ ਜੀ, ਜੇ ਤੁਸੀਂ ਆਪਣੇ ਪੁੱਤਰ ਨੂੰ ਰੋਕ ਸਕਦੇ ਹੋ ਤੇ ਰੋਕ ਲਵੋ। ਤੋ ਕਹੀਐ ਨੀਕੇ ਸਮਝਾਏ। ਤੁਸੀਂ ਸਮਝਾ ਦਿਓ, ਭੈਣ ਜੀ ਤੁਸੀਂ ਵੱਡੇ ਹੋ, ਮੈਂ ਉਹਨਾਂ ਨੂੰ ਨਹੀਂ ਰੋਕ ਸਕਦਾ, ਮੈਂ ਉਹਨਾਂ ਨੂੰ ਨਹੀਂ ਸਮਝਾ ਸਕਦਾ। ਪਰ ਵਿਖੇ ਕਿਆ ਸ਼ਕਤ ਸੁਣਾਵਨ। ਮਾਂ ਤੇ ਕਹਿ ਸਕਦੀ ਹੈ ਗੁਰੂ ਸਾਹਿਬ ਦੀ, ਪਰ ਹੋਰ ਕਿਸੇ ਜਿੰਨੀ ਤਾਕਤ ਥੋੜਾ ਵੀ ਉਹਨਾਂ ਨੂੰ ਸਮਝਾ ਲਵੇ। ਜੇ ਕੋ ਕਹੈ ਬਹੁਰ ਪਛਤਾਵਨ। ਜੇ ਕੋਈ ਸਤਿਗੁਰੂ ਜੀ ਨੂੰ ਕਵੇਗਾ ਤੇ ਪਿੱਛੋਂ ਪਛਤਾਏਗਾ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਮਾਤਾ ਗੁਜਰੀ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਾਤਾ ਨੂੰ ਮਸੰਦਾ ਨੇ ਇਸ ਤਰ੍ਹਾਂ ਪ੍ਰੇਰਿਆ ਵੀ ਉਹ ਗੁਰੂ ਸਾਹਿਬ ਨੂੰ ਸਮਝਾਉਣ। ਹੁਣ ਅੱਗੇ ਕਥਾ ਆਵੇਗੀ, ਮਾਤਾ ਜੀ ਸਮਝਾਉਣਗੇ ਸਤਿਗੁਰੂ ਜੀ ਨੂੰ, ਸਤਿਗੁਰੂ ਜੀ ਸੁਣਦੇ ਰਹਿਣਗੇ, ਪਰ ਕਰਨਾ ਤਾਂ ਉਹੀ ਹੈ ਨਾ ਜਿਹੜਾ ਪਹਿਲਾਂ ਅਕਾਲ ਪੁਰਖ ਦਾ ਹੁਕਮ ਆਇਆ ਹੋਇਆ। ਕੀ ਹੁਕਮ ਹੈ ਪਰਮੇਸ਼ਰ ਦਾ? ਕਹਿੰਦੇ ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਧਰਮ ਚਲਾਉਣਾ ਸੀ, ਸੰਤਾਂ ਨੂੰ ਉਬਾਰਨਾ ਸੀ, ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣੀਆਂ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਨਿਸ਼ਾਨੇ ਅਤੇ ਆਪਣੇ ਮਿਸ਼ਨ 'ਤੇ ਕਿਵੇਂ ਕਾਇਮ ਰਹਿਣਗੇ, ਕਿਵੇਂ ਨਗਾਰਾ ਵੱਜੇਗਾ, ਉਹ ਕਥਾ ਸਰਵਣ ਕਰਾਂਗੇ। ਹੇ ਗੋਬਿੰਦ, ਹੇ ਗੋਬਿੰਦ।